ਪਿਤਾ ਦੀ ਗੱਲ ਸੁਣ ਲੱਗਿਆ ਚੇਤਾ ਕਰੋ
बोलो कोई गल नहीं, 40 मिनट मेरे से लंघ जाने, मगर मैं जो मैसेज देना है ਉਹਨੂੰ ਮੈਂ ਬਦਲਣਾ ਨਹੀਂ ਅਕੋਏ, ਮੈਂ ਬਦਲਣਾ ਨਹੀਂ ਉਹਨੂੰ ਵੀ ਜੇ ਤੁਸੀਂ ਨਹੀਂ ਬੋਲਦੇ ਤਾਂ ਮੈਂ ਮੈਸੇਜ ਬਦਲ ਦਿਆਂ ਨਾ, ਇਹ ਮੈਂ ਲੈਣੀ ਹੈ ਨਾ, ਮੈਨੂੰ ਇਹਨਾਂ ਦੀ ਧੋਖਾ ਬਿਲਕੁਲ ਜਾਣ ਲੱਗਿਆ ਮੇਰੀ ਜੇ ਬੋਲ ਲਿਓ ਜੇ ਮੈਂ ਇੱਕ ਦਵਾਨੀ ਇੰਗਲੈਂਡ ਤੋਂ ਲੈ ਕੇ ਜਾਵਾਂ, ਮੈਂ ਤਾਂ ਤੁਹਾਡੇ ਭਲੇ ਲਈ ਕਹਿਣਾ ਜਿਹਦੇ ਨਾਲ ਮੈਨੂੰ ਇਹ ਵੀ ਪਤਾ ਹੈ ਵੀ ਜੇ ਤੁਸੀਂ ਸੋਚੋ ਵੀ ਤੁਸੀਂ ਸੁਖੀ ਬੜੇ, ਜੇ ਮੈਨੂੰ ਸਭ ਪਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਨੇ ਲਿਖਿਆ ਨਾਨਕ ਦੁਖੀ ਆ ਸਭ ਸੰਸਾਰ ਦੁਖੀ ਹੈ, ਮੈਂ ਆਪਣੇ ਸਤਿਗੁਰੂ ਦੀ ਬਾਣੀ ਵਿੱਚੋਂ ਚਾਹੁੰਦਾ ਹਾਂ ਵੀ ਤੁਸੀਂ ਕੁਝ ਇਸ਼ਾਰੇ ਸਮਝੋ ਜਿਹਦੇ ਨਾਲ ਜ਼ਿੰਦਗੀ ਸੁਖੀ ਹੋ ਜਾਏ, ਜਿਹਦੇ ਨਾਲ ਤੁਹਾਨੂੰ ਜ਼ਿੰਦਗੀ 'ਚ ਕੋਈ ਰਾਹ ਲੱਭ ਜਾਏ, ਵੈਸੇ ਰਾਹ ਨਹੀਂ ਲੱਭ ਜਾ। ਗੁਰਬਾਣੀ ਵਿੱਚ ਲਿਖਿਆ ਵੀ ਜੀਵ ਨੂੰ ਇਸ ਵੇਲੇ ਕਲਯੁੱਗ 'ਚ ਕੋਈ ਰਾਹ ਨਹੀਂ ਲੱਭ ਰਿਹਾ, ਜੇ ਤੁਸੀਂ ਬਾਣੀ ਸੁਣੋਗੇ। ਹੋ ਸਕਦਾ ਮੇਰਾ ਗੁਰੂ ਨਾਨਕ ਤੁਹਾਨੂੰ ਕੋਈ ਡਾਇਰੈਕਸ਼ਨ ਦੇ ਜਿੱਥੇ ਕਿਤੇ ਸੁੱਖ ਮਿਲ ਜਾਣ, ਆਖੋ ਵਾਹਿਗੁਰੂ ਵੱਜ ਕੇ ਬੋਲਿਆ ਕਰੋ। ਅਨੰਤ ਗਰੀਬੀ ਸਤਸੰਗ, ਸਤਸੰਗਤ ਵਿੱਚ ਵੀ ਕੇ ਆਨੰਦ ਗਰੀਬੀ ਦੀ ਪ੍ਰਾਪਤੀ ਹੁੰਦੀ ਮਹਾਰਾਜ। ਇੱਥੇ ਕਿਉਂ ਤੁਸੀਂ ਇਹ ਕਿਉਂ ਨਹੀਂ ਕਿਹਾ ਕਿਸੇ ਪਾਰਟੀ ਵਿੱਚ ਵੀ ਲੋਕ ਇਕੱਠੇ ਹੁੰਦੇ ਉੱਥੇ ਵੀ ਸੁੱਖ ਮਿਲਦਾ ਹੈ, ਬੜੇ ਬੜੇ ਮੌਲਾਂ ਵਿੱਚ ਲੋਕ ਹਜ਼ਾਰਾਂ ਤੁਰੇ ਫਿਰਦੇ ਉੱਥੇ ਸੁੱਖ ਕਿਉਂ ਨਹੀਂ, ਲੋਕ ਹੱਸਦੇ ਫਿਰਦੇ ਨੇ ਮਗਰ ਸੁਖੀ ਨਹੀਂ। ਤੁਸੀਂ ਸਤਸੰਗਤ ਵਿੱਚ ਸੁੱਖ ਕਿਉਂ ਦੱਸੇ ਨੇ, ਕਹਿੰਦੇ ਜਿੱਤ ਪ੍ਰਭ ਚਿੱਤ ਆਵੇ। ਇੱਕ ਸਤਸੰਗਤ ਜਗ੍ਹਾ ਹੈ ਜਿੱਥੇ ਤੁਹਾਨੂੰ ਰੱਬ ਚੇਤੇ ਪਾਉਣਾ ਹੈ। ਜਦੋਂ ਮੈਂ ਤੁਹਾਨੂੰ ਇਸ਼ਾਰਾ ਕੀਤਾ ਸੀ ਵੀ ਤੁਸੀਂ ਅੱਗੇ ਆ ਜਾਓ, ਥੋੜ੍ਹਾ ਥੋੜ੍ਹਾ ਅੱਗੇ ਹੋ ਜਾਓ ਅਤੇ ਤੁਸੀਂ ਇੱਕ ਦੂਸਰੇ ਵੱਲ ਵੇਖ ਕੇ ਮੁਸਕਰਾਏ, ਮੈਂ ਦੇਖ ਰਿਹਾ ਸਾਂ, ਹੱਥ ਜੁੜ ਕੇ ਬੇਨਤੀ, ਤੁਸੀਂ ਉਹ ਗੁਰੂ ਨਾਨਕ ਦੀ ਸੰਗਤ, ਮੈਂ ਤੁਹਾਡੇ ਚਰਨਾਂ ਦੀ ਧੂੜ ਹਾਂ, ਮਗਰ ਮੇਰਾ ਤਰਲਾ ਹੈ ਰੋਜ਼ ਪੜ੍ਹਦੇ ਹੋ ਸੱਜਣ ਸੱਚਾ ਸਿਰ ਜਿਸ ਪਾਸ, ਪਾਸ ਕੇ ਦੂਰ, ਪਾਸ ਕਿਹਨੂੰ ਕਹਿੰਦੇ, ਅਤੇ ਮੈਂ ਇਹ ਹੀ ਤੁਹਾਨੂੰ ਤਰਲਾ ਪਾਇਆ ਸੀ ਵੀ ਸੋਹਣੇ ਲੱਗੋਗੇ ਜਦੋਂ ਗੁਰੂ ਦੇ ਕੋਲ ਬੈਠੇ ਹੋਗੇ। ਸੁਰਤ ਕਰਕੇ ਤਾਂ ਅਸੀਂ ਵੈਸੇ ਹੀ ਬੜੇ ਦੂਰ ਹਾਂ, ਜੇ ਸਰੀਰ ਕਰਕੇ ਗੁਰੂ ਦੇ ਕੋਲ ਆਪਾਂ ਬੈਠੀਏ, ਗੁਰੂ ਦੀ ਗੱਲ ਸੁਣੀਏ, ਮੱਤ ਵਿੱਚ ਰਤਨ ਜਵਾਹਰ ਮਾਣਕ ਕਦੋਂ, ਜੇ ਇੱਕ ਗੁਰਕੀ ਸਿੱਖ ਸੁਣੀ। ਅੱਜ ਵੀ ਸਾਡੀ ਮੱਤ ਨਾ ਇਹਦੇ 'ਚ ਅਹੰਕਾਰ ਵੜਿਆ ਹੈ, ਮੇਰੇ ਕੋਲ ਦੌਲਤ ਹੈਗੀ, ਇਹਦੇ ਵਿੱਚ ਅਹੰਕਾਰ ਵੜਿਆ ਵੀ ਮੇਰੇ ਜਿਹੜਾ ਸੋਹਣਾ ਕੋਈ ਨਹੀਂ, ਆਖੋ ਵਾਹਿਗੁਰੂ। ਇਹਦੇ ਵਿੱਚ ਅਹੰਕਾਰ ਵੜਿਆ ਵੀ ਮੈਂ ਇੰਗਲੈਂਡ ਰਹੀ ਨਾ। ਇਹ ਭਾਂਡਾ ਜਦੋਂ ਤੁਸੀਂ ਖਾਲੀ ਕਰੋਗੇ ਨਾ ਇਸ ਗੱਲ ਦਾ ਵੀ ਮੈਂ ਇੰਗਲੈਂਡ ਦਾ ਵਾਸੀ ਹਾਂ, ਮੇਰੇ ਕੋਲ ਪੈਸੇ ਹੈਗੇ ਆ, ਮੇਰੇ ਕੋਲ ਦੌਲਤ ਹੈਗੀ ਆ, ਮੇਰੇ ਕੋਲ ਸੁਹੱਪਣ ਹੈਗਾ, ਜਦੋਂ ਇਹ ਭਾਂਡਾ ਖਾਲੀ ਕਰੋਗੇ ਨਾ ਜਿਹਦੇ ਵਿੱਚ ਇਹ ਕੁਝ ਪਿਆ ਹੈ, ਅਤੇ ਮੇਰਾ ਗੁਰੂ ਨਾਨਕ ਪਤਾ ਕੀ ਕਹਿੰਦਾ, ਕਹਿੰਦਾ ਵੇਖ ਅਹੰਕਾਰੀ ਨੂੰ ਤੇ ਰੱਬ ਨਹੀਂ ਮਿਲਦਾ, ਦੌਲਤ ਵਾਲੇ ਨੂੰ ਤੇ ਰੱਬ ਨਹੀਂ ਮਿਲਦਾ, ਆਖੋ ਵਾਹਿਗੁਰੂ। ਉਹ ਤਾਂ ਮੈਂ ਤੈਨੂੰ ਇਹ ਚੀਜ਼ ਦਊਂਗਾ ਜਿਹਦੇ ਨਾਲ ਤੈਨੂੰ ਰੱਬ ਮਿਲ ਜਾਏ। ਮਹਾਰਾਜ ਉਹ ਕੀ ਚੀਜ਼ ਹੈ, ਕਹਿੰਦੇ ਮੈਂ ਤੇਰੀ ਮੱਤ ਦੇ ਭਾਂਡੇ 'ਚ ਮੋਤੀ ਪਾਊ, ਮੋਤੀ ਮੈਂ ਹੀਰੇ ਪਾਊਂਗਾ ਤੇਰੀ ਮੱਤ ਦੇ ਭਾਂਡੇ 'ਚ। ਉਹ ਕਿਹਨੇ, ਉੱਤਮ ਸਲੋਕ ਸਾਧ ਕੇ ਭਜਨ ਅਮਲੀਕ ਲਾਲ ਇਹ ਰਤਨ, ਇਹਨਾਂ ਨੂੰ ਸੁਣਤ ਕੁਮਾਵਤ ਪੋਤ ਉਧਾਰ ਆਪ ਤਰੇ ਲੋਕੈ ਨਿਸਤਾਰ। ਮੈਂ ਤੇਰੀ ਮੱਤ ਦੇ ਵਿੱਚ ਆ ਅੰਮ੍ਰਿਤ ਬਾਣੀ ਦੇ ਵਿੱਚੋਂ ਕੋਈ ਮੋਤੀ ਪਾਊ। ਗੁਰੂ ਕਹਿੰਦਾ ਤੂੰ ਸੁਣ ਤੇ ਸਹੀ, ਤੂੰ ਸੁਣ ਤੇ ਸਹੀ ਗੱਲ, ਜੇ ਤੂੰ ਸੁਣਨ ਨਹੀਂ ਆਇਆ ਇੱਥੇ ਤੇ ਆਇਓ ਸੁਣਨ ਪੜ੍ਹਨ ਕੋ ਬਾਣੀ, ਕਦੇ ਨਹੀਂ ਫਿਰ ਗੁਰਦੁਆਰੇ ਵੇਖ। ਮੈਂ ਉਹਨਾਂ ਚਰਨਾਂ ਦੇ ਥੱਲੇ ਆਪਣਾ ਸਿਰ ਰੱਖਦਾ ਜਿਹੜਾ ਤੂੰ ਇੱਕ ਇੱਕ ਕਦਮ ਗੁਰਦੁਆਰੇ ਵੱਲ ਪੁੱਟਿਆ। ਮੈਂ ਤੇਰੇ ਜੋੜਿਆਂ ਨੂੰ ਸਾਫ਼ ਕਰਕੇ ਆਇਆ ਇਸ ਕਰਕੇ ਨਹੀਂ ਆ ਵੀ ਤੂੰ ਇੰਗਲੈਂਡ ਦਾ NRI ਹੈ, ਨਹੀਂ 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 ਨਹੀਂ, ਮੈਂ ਤੇਰੇ ਜੋੜੇ ਸਾਫ਼ ਤਾਂ ਕਰਕੇ ਆਇਆ ਵੀ ਤੇਰੇ ਕਦਮ ਗੁਰੂ ਵੱਲ ਤੁਰੇ ਨੇ, ਇਸ ਕਰਕੇ ਮੈਂ ਤੇਰੇ ਜੋੜੇ ਸਾਫ਼ ਕਰਕੇ ਆਇਆ। ਆਖੋ ਵਾਹਿਗੁਰੂ। ਇੱਕ ਇੱਕ ਕਦਮ ਨੂੰ ਮੈਂ ਮੁਬਾਰਕ ਤਾਂ ਕਹਿੰਦਾ ਵਾਂ ਵੀ ਚਰਨ ਚੱਲੋ ਮਾਰਗ, ਤੇਰੇ ਚਰਨ ਤੇਰੇ ਕਦਮ ਠੇਕੇ ਦੀ ਜਗ੍ਹਾ ਤੇ, ਤੇਰੇ ਚਰਨ ਇੱਧਰ ਉੱਧਰ ਦੀ ਜਗ੍ਹਾ ਤੇ ਅੱਜ ਗੁਰੂ ਵੱਲ ਨੂੰ ਤੁਰੇ, ਅੱਜ ਚਰਨ ਪੂਜਣ ਯੋਗ ਬਣ ਗਏ। ਆ ਜਾ ਇੱਥੇ ਸੁਣ ਲਾ ਗੁਰੂ ਦੀ ਗੱਲ, ਆਪਣੇ ਆਪ ਨੂੰ ਥੋੜ੍ਹਾ ਜਿਹਾ ਪੋਲਾ ਕਰ, ਗੁਰੂ ਅੱਗੇ ਡਿੱਗ, ਗੁਰੂ ਅੱਗੇ ਹੰਕਾਰ ਆਪਣਾ ਸੁੱਟ ਦੇ, ਗੁਰੂ ਆਪਣੇ ਆਪਣੀ ਮੱਤ ਸੁੱਟ ਦੇ। ਮਨ ਕੀ ਮੱਤ ਤਿਆਗੋ ਹਰਜਨ ਹੁਕਮ ਬੂਝ ਸੁਖ ਪਾਈਏ ਰੇ, ਮਨ ਦੀ ਮੱਤ ਨੂੰ ਛੱਡੋ ਤੁਹਾਡੇ ਭਲੇ ਲਈ। ਜਿਹੜੇ ਮੇਰੇ ਕੋਲ 35 ਮਿੰਟ ਨੇ, ਆਓ ਗੁਰਬਾਣੀ ਦੀ ਵਿਚਾਰ ਕਰੀਏ 2 ਮਿੰਟ ਲਈ, ਇਸ ਤਰ੍ਹਾਂ ਲੱਕ ਸਿੱਧਾ ਕਰਕੇ ਆਪਣੇ ਮਨੁੱਖਾ ਜਨਮ ਦੇ ਭਲੇ ਲਈ। ਜਿਹੜੇ ਸੁਖਮਨੀ ਸਾਹਿਬ ਪੜ੍ਹਦੇ ਹੋ, ਰੋਜ਼ ਪੜ੍ਹਦੇ ਹੋ, ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਪਰਮੇਸ਼ੁਰ ਦਾ ਸਿਮਰਨ ਕਰਨ ਨਾਲ ਤੁਹਾਡੀ ਜ਼ਿੰਦਗੀ ਦਾ ਭਲਾ ਹੋਊਗਾ। ਕਰੋ ਕਰੋ, ਫਿਰ ਹੱਥ ਜੋੜਦਾ ਜੇ
ਵਾਹਿਗੁਰੂ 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 ਜਿਉਂਦੇ ਰਹੋ ਬੋਲੋ ਵਾਹਿਗੁਰੂ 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 ਉੱਚੀ ਬੋਲੋ ਵਾਹਿਗੁਰੂ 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 ਸਤਨਾਮ ਸ੍ਰੀ ਪਿੰਡ ਦੀਆਂ ਜੇ ਤੁਹਾਡੇ ਚੋਂ ਕੋਈ ਥੋੜ੍ਹਾ ਜਿਹਾ ਜੀਵਨ ਪਿੰਡ ਨਾਲ ਜੁੜਿਆ ਇੱਥੇ ਤਾਂ ਤੁਸੀਂ ਹੁਣ ਮਸ਼ੀਨਾਂ ਨਾਲ ਕੱਪੜੇ ਧੋਣੀਆਂ ਜੇ ਪਿੰਡ ਵਿੱਚ ਲੋਕੀ ਜਿਹੜਾ ਮੈਲਾ ਕੱਪੜਾ ਹੁੰਦਾ ਸੀ ਨਾ ਮੈਲਾ ਇੱਤਰਾਂ ਸਾਬਣ ਲਾ ਕੇ ਹੱਥ ਨਾਲ ਧੋਈਦੇ ਸੀ ਅਤੇ ਜਿਹਦੀ ਮੈਲ ਜ਼ਿਆਦਾ ਅੰਦਰ ਤੱਕ ਗਈ ਹੁੰਦੀ ਸੀ ਨਾ ਉਹਨੂੰ ਇਹ ਇੱਤਰਾਂ ਘੁੱਟ ਘੁੱਟ ਕੇ ਇੱਤਰਾਂ ਸਾਬਣ ਲਾਈਦਾ ਇਹ ਮਨ ਵੀ ਕੱਪੜਾ ਹੈ ਤੁਹਾਡਾ ਅਤੇ ਤੁਸੀਂ ਜੇ ਪੋਲਾ ਪੋਲਾ ਸਾਬਣ ਲਾਓਗੇ ਨਾ ਇਹ ਨਹੀਂ ਜੇ ਲੱਥਣੀ ਇਹਨੂੰ ਘਰੋੜ ਕੇ ਸਾਬਣ ਲਾਓ ਤੇ ਮਨੁੱਖਾ ਜਨਮ ਦਾ ਅੱਜ ਦਾ ਦਿਨ ਚੜਿਆ ਕੱਲ ਨੀ ਜੇ ਮਿਲਣਾ ਆਖੋ ਵਾਹਿਗੁਰੂ ਜ਼ਿੰਦਗੀ ਦਾ ਇੱਕ ਇੱਕ ਸਵਾਸ ਦਾ ਅੱਜ ਲੰਘ ਗਿਆ ਦੁਬਾਰਾ ਨਹੀਂ ਮਿਲਣਾ ਜਿਹੜਾ ਅੱਜ ਦਾ ਦਿਨ ਮੇਰੀ ਉਹ ਭੈਣੋ ਬੱਚੇ ਉਹ ਗੁਰਸਿੱਖੋ ਜ਼ਿੰਦਗੀ ਦਾ ਲੰਘ ਗਿਆ ਉਹ ਦੁਬਾਰਾ ਨਹੀਂ ਮਿਲਣਾ ਉਹ ਸਾਬਣ ਲਾਓ ਥੋੜਾ ਜਿਹਾ ਤੇ ਸਖਤੇ ਹੱਥ ਨਾਲ ਲਾਓ ਵਾਹਿਗੁਰੂ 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 ਗੁਰੂ ਕੇ ਸਿੱਖੋ ਸਤਿਗੁਰੂ ਦਾ ਹੁਕਮ ਆ ਗੁਰੂ ਦੁਆਰੇ ਹੋਏ ਸਾਰੇ ਬੋਲੋਗੇ ਗੁਰੂ ਦੁਆਰੇ ਹੋਏ ਦੱਸੋ ਜੀ ਕਿਤਨਾ ਲਾਂਗੇ ਜੇ ਗੁਰੂ ਦੀ ਗੱਲ ਨਹੀਂ ਸੁਣਾਂਗੇ ਤੇ ਇੱਥੇ ਤਾਂ ਕੋਈ ਪਾਂਡਾ ਕਰਨ ਵਾਲਾ ਬੈਠਾ ਨਹੀਂ ਵੀ ਫੂਕਾ ਮਾਰ ਦੂੰ ਨਾ ਇੱਥੇ ਕੋਈ ਜਲ ਕਰਕੇ ਦਿੰਦਾ ਹੈ ਨਾ ਇੱਥੇ ਕੋਈ ਲਾਚੀਆਂ ਅਤੇ ਨਾ ਪੱਥਰ ਦੀਆਂ ਮੁੰਦਰੀਆਂ ਨਾ ਮੌਲੀਆਂ ਦਿੰਦਾ ਹੈ ਗੁਰੂ ਦੁਆਰੇ 'ਤੇ ਆਣ ਕੇ ਸੋਝੀ ਤਾਂ ਮਿਲਣੀ ਅਤੇ ਗੁਰੂ ਦੀ ਗੱਲ ਨੂੰ ਸੁਣੋਗੇ ਤੇ ਇਕਾਗਰ ਹੋ ਮਨ ਨੂੰ ਟਿਕਾਓ 'ਚ ਲਿਆਓ ਸੁਣਨ ਦੀ ਆਦਤ ਪਾਓ ਗੁਰੂ ਦੀ ਗੱਲ ਨੂੰ ਧਿਆਨ ਨਾਲ ਸੁਣੋ ਅਤੇ ਸੁਣ ਕੇ ਫਿਰ ਮੰਨੋ ਸੁਣਨ ਦੀਆਂ ਚਾਰ ਪੌੜੀਆਂ ਤੋਂ ਬਾਅਦ ਚਾਰ ਪੌੜੀਆਂ ਮੰਨਣ ਦੀਆਂ ਜਪਜੀ ਸਾਹਿਬ ਦੇ ਵਿੱਚ ਲਿਖੀਆਂ ਅਤੇ ਸਾਹਿਬ ਜੀ ਕਹਿੰਦੇ ਮੰਨੇ ਕੀ ਗੱਤ ਜੇ ਤੁਸੀਂ ਕਦੀ ਗੁਰੂ ਦੀ ਗੱਲ ਸੁਣ ਕੇ ਇਹਨੂੰ ਮੰਨ ਜਾਓ
ਜੋ ਮੇਰੇ ਸਤਿਗੁਰੂ ਜੀ ਕਹਿੰਦੇ ਆ ਵੀ ਆਹ ਕਰ ਆਹ ਕਰ ਆਹ ਛੱਡ ਦੇ ਆਹ ਆਹ ਕੰਮ ਨਾ ਕਰਿਆ ਕਰ ਅਤੇ ਆਹ ਕੰਮ ਕਰਿਆ ਕਰ। ਜਦੋਂ ਭਾਈ ਸਾਹਿਬ ਜੀ ਪੜ੍ਹਨ ਰਹੇ ਨਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਅਤੇ ਅੱਗੇ ਇੱਕ ਸ਼ਬਦ ਪੜ੍ਹਿਆ ਸੀ ਤੁਮਰੀ ਕਿਰਪਾ ਅਤੇ ਤੁਝੇ ਪਛਾਣਾ, ਤੇਰੀ ਕਿਰਪਾ ਨਾਲ ਮੈਂ ਤੈਨੂੰ ਪਛਾਣ ਲਿਆ ਕਲਯੁੱਗ ਦੇ ਵਿੱਚ ਵੀ ਤੂੰ ਮੇਰਾ ਗੁਰੂ ਹੈ, ਤੇਰੀ ਕਿਰਪਾ ਹੋਈ ਨਹੀਂ ਅਤੇ ਬੇਅੰਤ ਰੂਹਾਂ ਤੁਰੀਆਂ ਫਿਰਦੀਆਂ, ਗੁਰਦੁਆਰੇ ਵੀ ਆਉਂਦੀਆਂ ਮਗਰ ਉਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਹੈ। ਵਪਾਰ ਬਣਾ ਲਿਆ ਗੁਰਦੁਆਰੇ ਆਉਣਾ, ਗੁਰਦੁਆਰੇ ਖੜ੍ਹੇ ਕਰਨੇ, ਗਲੀ ਗਲੀ ਦੇ ਵਿੱਚ ਗੁਰਦੁਆਰਾ ਬਣ ਗਿਆ, ਮਗਰ ਜੋ ਸਮਝਣਾ ਸੀ ਗੁਰੂ ਦੁਆਰੇ ਹੋਏ ਸੋਝੀ, ਜ਼ਿੰਦਗੀ ਦੇ ਰਾਹ 'ਤੇ ਇੱਕ ਕਦਮ ਉੱਠਣ ਤੋਂ ਪਹਿਲਾਂ, ਧੀ ਵਿਆਉਣ ਤੋਂ ਪਹਿਲਾਂ ਗੁਰੂ ਕੋਲੋਂ ਸੋਝੀ ਲੈਣੋ, ਦੁਕਾਨ ਖੋਲ੍ਹਣ ਤੋਂ ਪਹਿਲਾਂ ਗੁਰੂ ਕੋਲੋਂ ਸੋਝੀ ਲੈਣੋ ਵੀ ਸਤਿਗੁਰੂ ਜੀ ਸਿੱਖ ਸਰੂਪ ਹੋ ਕੇ ਮੈਂ ਗੁਰੂ ਤੇਰਾ ਹੋਣ ਕਰਕੇ ਤੇਰਾ ਪੁੱਤ ਹੋਣ ਕਰਕੇ ਮੈਂ ਕਾਹਦੀ ਦੁਕਾਨ ਖੋਲ੍ਹਾਂ ਅਤੇ ਲੋਕ ਉਂਗਲੀਆਂ ਨਾਲ ਚੁੱਕਣ। ਸਤਿਗੁਰੂ ਜੀ ਮੈਂ ਕਿਹੜੇ ਰਾਹ 'ਤੇ ਤੁਰਾਂ, ਕੀ ਬੋਲਾਂ, ਕਿਤਰਾਂ ਦੇ ਕੱਪੜੇ ਪਾਵਾਂ, ਕਿਤਰਾਂ ਸੋਵਾਂ, ਕਿਤਰਾਂ ਉੱਠਾਂ, ਇੱਕ ਇੱਕ ਗੱਲ ਦੀ ਸੋਝੀ ਗੁਰੂ ਨੇ ਦਿੱਤੀ ਸੀ। ਮਗਰ ਗੁਰੂ ਨਾਨਕ ਦੇ ਸਿੱਖੋ ਇੱਕ ਕਰਮ ਕਾਂਡ ਵੱਲ ਆਪਾਂ ਫੇਰਾ ਮਾਰਨਾ ਸ਼ੁਰੂ ਕਰ ਦਿੱਤਾ। ਅੱਜ ਐਤਵਾਰ ਆ ਜੀ ਗੁਰਦੁਆਰੇ ਜਾਣਾ ਹੈ, ਗੁਰੂ ਦੀ ਗੱਲ ਸੁਣੋ, ਗੁਰਦੁਆਰੇ ਹੋਏ ਸੋਝੀ ਪਾਏ ਸੀ, ਇੱਥੋਂ ਸੋਝੀ ਲੈ ਕੇ ਜਾਓ, ਜ਼ਿੰਦਗੀ ਜੀਏ ਕਿਤਰਾਂ, ਮਾਲਕ ਜੀ ਆਪਣੇ ਬੱਚਿਆਂ ਨੂੰ ਇਸ ਕਲਯੁੱਗ ਦੀ ਅੱਗ ਤੋਂ ਕਿਤਰਾਂ ਬਚਾਈਏ। ਅੱਜ ਹਰ ਇਨਸਾਨ 100 ਦੇ ਵਿੱਚੋਂ 80 ਬੰਦੇ ਉਹ ਨੇ ਜਿਹੜੇ ਆਪਣੀ ਔਲਾਦ ਤੋਂ ਪਰੇਸ਼ਾਨ ਨੇ, ਜਿਹਨਾਂ ਦੇ ਬੱਚੇ ਆਖੇ ਨਹੀਂ ਲੱਗਦੇ, ਜਿਹਨਾਂ ਦੇ ਬੱਚਿਆਂ ਨੇ ਕੇਸ ਕਟਾਤੇ ਨੇ, ਜਿਹਨਾਂ ਦੇ ਬੱਚੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਮੰਨਣ ਤੋਂ ਪਰੇ ਹੋ ਗਏ। ਜੇ ਤੁਸੀਂ ਕਦੀ ਗੁਰੂ ਦੀ ਡਾਇਰੈਕਸ਼ਨ ਲੈ ਕੇ ਤੁਰਦੇ ਤੇ ਆ ਅੱਗੇ ਇੱਕ ਵਚਨ ਲਿਖਿਆ ਵਾ, ਮੰਨੈ ਪਾਵੈ ਮੋਖ ਦਵਾਰ, ਤੇ ਨਾਲ ਅੱਗੇ ਲਿਖਿਆ ਮੰਨੈ ਪਰਵਾਰੈ। ਮੈਂ ਨਹੀਂ ਕਹਿ ਰਿਹਾ, ਮੇਰਾ ਬਾਬਾ ਨਾਨਕ ਕਹਿ ਰਿਹਾ ਵੀ ਜਿਹੜੇ ਜਿਹੜੇ ਗੁਰੂ ਦੀ ਗੱਲ ਸੁਣਨਗੇ ਤੇ ਸੁਣ ਕੇ ਇਸ ਗੱਲ ਨੂੰ ਮੰਨਣਗੇ ਉਹਨਾਂ ਦੇ ਪਰਿਵਾਰ ਦਾ ਸੁਧਾਰ ਹੋਊ। ਤੁਸੀਂ ਕਰੋੜਾਂ ਯਤਨ ਕਰਕੇ ਵੀ ਆਪਣੇ ਬੱਚੇ ਨੂੰ ਗੁਰੂ ਘਰ ਨਹੀਂ ਲਿਆ ਸਕਦੇ, ਮਗਰ ਤੁਸੀਂ ਗੁਰੂ ਦੀ ਗੱਲ ਮੰਨ ਕੇ ਵੇਖੋ, ਆਪ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ, ਆਪ ਇਸ਼ਨਾਨ ਕਰੋ, ਆਪ ਰੱਬ ਦਾ ਨਾਮ ਜਪੋ, ਤੁਹਾਡੇ ਅੰਦਰੋਂ ਇੱਕ ਵੇਵਸ ਉੱਠੋਗੇ। ਆਹ ਭਾਈ ਮਨਮੋਹਨ ਸਿੰਘ ਜੀ ਨੇ USA ਦੇ ਬੜੇ ਗੁਰਮੁਖ ਪਿਆਰੇ ਨੇ, ਅਖੰਡ ਕੀਰਤਨੀ ਰਸੇ ਦੇ ਸਿੰਘ ਨੇ, ਤੇ ਰੋਣ ਲੱਗ ਪਏ ਬਜ਼ੁਰਗ ਅਵਸਥਾ ਵਿੱਚ, ਮੇਰੇ ਕੋਲ ਵੀ ਕਿਤੇ ਰੋਣ ਲੱਗ ਪਏ। ਆਖੋ ਵਾਹਿਗੁਰੂ, ਮੈਂ ਕਿਹਾ ਬਾਪੂ ਕੀ ਗੱਲ ਹੋ ਗਈ? ਕਹਿੰਦਾ 85 ਸਾਲ ਦੀ ਉਮਰ ਹੋ ਗਈ, ਇੱਕ ਰੈਣ ਸਭਾਈ ਨਹੀਂ ਛੱਡੀ, ਇੱਕ ਕੀਰਤਨ ਦਰਬਾਰ ਨਹੀਂ ਛੱਡਿਆ, ਸੰਪੂਰਨ ਕੇਸ ਰੱਖੇ ਨੇ, ਹੋਮ ਸੈਕਟਰੀ ਰਿਟਾਇਰ ਹੋਇਆ ਇੰਡੀਆ ਦਾ, ਇੰਨਾ ਪੜ੍ਹਿਆ ਲਿਖਿਆ ਵਾਂ, ਬੱਚੇ ਸਾਰੇ ਡਾਕਟਰ ਨੇ, ਨਵਾਂ ਸਾਰੀਆਂ ਡਾਕਟਰ ਨੇ, ਮਗਰ ਤੀਸਰੀ ਪੌੜੀ 'ਚ ਔਲਾਦ ਹੁਣ ਆਖੇ ਨਹੀਂ ਲੱਗਦੀ। ਜਿਹੜੀਆਂ ਪੋਤਰੀਆਂ ਜੰਮੀਆਂ ਨੇ ਉਹ ਕਹਿੰਦੀਆਂ ਗੁਰਦੁਆਰੇ ਕੀ ਰੱਖਿਆ, ਪੋਤਰੇ ਕਹਿੰਦੇ ਨੇ ਗੁਰਦੁਆਰੇ ਕੀ ਰੱਖਿਆ, ਬਾਣੀ ਪੜ੍ਹਨ 'ਚ ਕੀ ਰੱਖਿਆ। ਮੈਂ ਕਿਹਾ ਤੁਸੀਂ ਕੀ ਕਰਦੇ ਹੋ? ਕਹਿੰਦੇ ਜੀ ਅੰਮ੍ਰਿਤ ਵੇਲੇ ਉੱਠ ਕੇ ਜਿਵੇਂ ਜੀ ਸਾਹਿਬ ਪੜ੍ਹਦੇ ਆ। ਆਖੋ ਵਾਹਿਗੁਰੂ, ਸੁਣ ਰਹੇ ਹੋ ਨਾ ਜੀ, ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਪੜ੍ਹਦੇ ਆ। ਮੈਂ ਤੈਨੂੰ ਕੀ ਦਿੱਤਾ ਜਪਜੀ ਸਾਹਿਬ ਨੇ? ਮੈਂ ਤੈਨੂੰ ਪੁੱਛਦਾ ਵੀ ਤੈਨੂੰ ਜਪਜੀ ਸਾਹਿਬ ਨੇ ਕੀ ਦਿੱਤਾ? ਕਹਿੰਦਾ ਜੀ ਬਹੁਤ ਕੁਝ ਦਿੱਤਾ ਹੈ। ਮੈਂ ਕਿਹਾ ਦੱਸ ਫਿਰ ਬੱਚਿਆਂ ਨੂੰ ਕੀ ਦਿੱਤਾ ਹੈ? ਆਪੇ ਬੱਚੇ ਜਪਜੀ ਸਾਹਿਬ ਪੜ੍ਹਨਗੇ। ਜੇ ਤੂੰ ਵੀ ਸਾਰਾ ਜੀਵਨ ਇੱਕ ਕਰਮ ਵਾਂਗ ਜਪਜੀ ਸਾਹਿਬ ਪੜ੍ਹਿਆ ਹੈ, ਤੂੰ ਵੀ ਸਾਰਾ ਜੀਵਨ ਗੁਰਦੁਆਰੇ ਵੈਸੇ ਹੀ ਆਇਆ ਹੈ, ਤੇ ਬੱਚਿਆਂ ਨੂੰ ਕੀ ਦਿਖਾਏਗਾ, ਤੈਨੂੰ ਕੀ ਮਿਲਿਆ? ਸਿੱਖਾ, ਜਦੋਂ ਤੂੰ ਗੁਰੂ ਨਾਨਕ ਦੀ ਬਾਣੀ ਪੜ੍ਹੇਗਾ ਤੇਰਾ ਜੀਵਨ ਬਦਲ ਜੂ, ਤੇਰੀ ਜੀਵਨ ਦੇ ਵਿੱਚੋਂ ਸੱਚ ਲੱਗੂ ਇਹਨਾਂ ਨੂੰ ਕਿ ਸਾਡਾ ਦਾਦਾ ਜੋ ਕੁਝ ਕਹਿੰਦਾ ਹੈ ਉਹ ਕੁਝ ਕਰਦਾ ਹੈ। ਜਿਸ ਤਰ੍ਹਾਂ ਦੀ ਗੱਲਾਂ ਕਰਦੇ ਨੇ ਮੇਰੇ ਡੈਡੀ ਗੁਰਦੁਆਰਿਓਂ ਆਣ ਕੇ, ਜਿਸ ਤਰ੍ਹਾਂ ਦੀ ਗੱਲ ਸੁਣ ਕੇ ਆਏ ਨੇ, ਉਹ ਗੱਲ ਇਹਨਾਂ ਨੇ ਜੀਵਨ 'ਚ ਪਛਾਣੀ ਆ, ਇਹਨਾਂ ਨੇ ਕਮਾਈ ਆ, ਤੇ ਫਿਰ ਤੈਨੂੰ ਬੱਚੇ ਨੂੰ ਕਹਿਣਾ ਨਹੀਂ ਪੈਣਾ ਗੁਰਦੁਆਰੇ ਜਾ। ਜਦੋਂ ਬੱਚੇ ਨੂੰ ਕੋਈ ਰਾਹ ਨਹੀਂ ਨਾ ਲੱਗੂਗਾ ਤੇ ਆਖੂਗਾ ਡੈਡੀ ਜੀ ਤੁਸੀਂ ਜ਼ਿੰਦਗੀ ਕਿਤਰਾਂ ਸੁਖੀ ਬਤੀਤ ਕੀਤੀ, ਡੈਡੀ ਜੀ ਤੁਹਾਡਾ ਜੀਵਨ ਕਿਤਰਾਂ ਸੁਖੀ ਲੰਘਿਆ, ਤੇ ਫਿਰ ਤੁਹਾਡੇ ਮੂੰਹ 'ਚੋਂ ਇਹ ਬਚਨ ਨਿਕਲੂਗਾ, ਪੁੱਤ ਮੇਰੇ ਸੁੱਖਾਂ ਦਾ ਕਾਰਨ ਹੈ ਗੁਰੂ ਨਾਨਕ ਦੀ ਬਾਣੀ। ਅਸੀਂ ਠੇਕੇ 'ਤੇ ਪਾਠ ਕਰਾਏ ਨੇ, ਪਤਾ ਨਹੀਂ ਤੁਸੀਂ ਮੇਰੀ ਭਾਸ਼ਾ ਨੂੰ ਸਮਝ ਰਹੇ ਹੋ ਕਿ ਨਹੀਂ। ਅਸੀਂ ਪਾਠ ਨਹੀਂ ਦਿੱਤੇ ਨੇ ਅਤੇ 501 ਰੁਪਈਆ ਦੇ ਕੇ ਆਖਿਆ ਲਓ ਜੀ 3 ਦਿਨ ਪਾਠ ਕਰੋ, ਹੁਕਮਨਾਮਾ ਸਾਨੂੰ ਭੇਜ ਦਿਓ। ਸਿੱਖਾ, ਮੇਰੇ ਮਾਲਕ ਜੀ ਤੈਨੂੰ ਤੇ ਮੈਨੂੰ ਆਵਾਜ਼ ਮਾਰ ਕੇ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਕੀ ਕਰੋ, ਪੜ੍ਹਾਓ ਕੇ ਪੜ੍ਹੋ। ਮਗਰ ਤੂੰ ਤੇ ਕਦੀ ਲਾਗੇ ਬਹਿੰਦਾ ਨੀ ਬਾਣੀ ਦੇ, ਜਦੋਂ ਤੂੰ ਜਿਹਦੇ ਕੋਲ ਆ ਜਿਹੜਾ ਸਿੱਖ ਹੈ, ਜੇ ਤੂੰ ਉਹਦੀ ਗੱਲ ਹੀ ਨਹੀਂ, ਜੇ ਇੱਕ ਗੁਰ ਕੀ ਸਿੱਖ ਸੁਣੀ ਦੀ ਇੱਕ ਵੀ ਸੁਣੀ ਹੁੰਦੀ, ਉਹਨੇ ਤੇਰੀ ਜ਼ਿੰਦਗੀ 'ਚ ਕਰਾਮਾਤ ਕਰਕੇ ਵਿਖਾ ਦੇਣੀ ਸੀ। ਜਿਹੜੀ ਜਿਹੜੀ ਕਰਾਮਾਤ ਤੇਰੀ ਜ਼ਿੰਦਗੀ 'ਚ ਹੋ ਜਾਂਦੀ ਉਹ ਤੇਰੇ ਬੱਚੇ ਨੇ ਅਡੋਪਟ ਕਰਨੀ ਸੀ।
ਬੱਚੇ ਨੂੰ ਪਤਾ ਹੈ ਕਿ ਮੇਰਾ ਡੈਡੀ ਗੁਰਦੁਆਰੇ ਜਾਂਦਾ ਤੇ ਸ਼ਰਾਬ ਪੀਂਦਾ ਹੈ, ਬੱਚੇ ਨੂੰ ਪਤਾ ਹੈ ਮੇਰਾ ਡੈਡੀ ਗੁਰਦੁਆਰੇ ਜਾਂਦਾ ਤੇ ਝੂਠ ਬੋਲਦਾ ਹੈ। ਆਉਣ ਵਾਲੀਆਂ ਨਸਲਾਂ ਨੇ ਇਸ ਤਰ੍ਹਾਂ ਦੇ ਗੁਰਦੁਆਰੇ ਨਹੀਂ ਆਉਣਾ। ਆਖੋ ਵਾਹਿਗੁਰੂ, ਤੁਸੀਂ ਗੁਰਦੁਆਰੇ ਵੀ ਆਓ, ਤੁਸੀਂ ਧਰਮ ਦੇ ਕੱਪੜੇ ਵੀ ਪਾਓ, ਤੁਸੀਂ ਦਸਤਾਰ ਵੀ ਸਜਾਓ, ਦਾੜਾ ਵੀ ਰੱਖੋ, ਤਿਰਪਾਨ ਵੀ ਪਾਓ ਤੇ ਕਰੋ ਫਿਰ ਉਹੀ ਕੰਮ ਜਿਹੜੇ ਰਾਕਸ਼ਸ਼ ਕਰਦੇ ਨੇ। ਬੱਚਿਆਂ ਨੇ ਕਹਿਣਾ ਗੁਰਦੁਆਰੇ ਜਾਣ ਨਾਲ ਕੁਝ ਨਹੀਂ ਹੁੰਦਾ। ਇਸਲਾਮ ਵਿੱਚ ਕਿਉਂ ਲੋਕੀ ਬਾਗੀ ਹੋ ਗਏ? ਇਸਲਾਮ ਦੇ ਇੱਕ ਦਿਨ 14,000 ਬੱਚੇ ਨੇ ਆਖਿਆ ਅਸੀਂ ਇਸਲਾਮ ਨੂੰ ਮੰਨਦੇ ਨਹੀਂ। ਇੱਥੇ ਇੰਗਲੈਂਡ ਦੀ ਮੈਂ ਖਬਰ ਪੜ੍ਹੀ ਸੀ, ਇੱਥੇ ਪਤਾ ਨਹੀਂ ਕਿੰਨੇ ਈਸਾਈਆਂ ਦੇ ਬੱਚਿਆਂ ਨੇ ਕਿਹਾ ਅਸੀਂ ਈਸਾਈਅਤ ਨੂੰ ਮੰਨਦੇ ਹੀ ਨਹੀਂ। ਅੱਜ ਨਹੀਂ ਤੇ ਕੱਲ ਤੁਹਾਡੇ ਬੱਚੇ ਵੀ ਮੂੰਹ ਖੋਲਣਗੇ, ਕਿਉਂਕਿ ਤੁਹਾਡੀ ਜ਼ਿੰਦਗੀ ਸੌਰੀ ਨਹੀਂ, ਸੌਰਨੀ ਸੀ ਤਾਂ ਜੇ ਇੱਕ ਗੁਰਕੀ ਇਹਦੀ ਸੁਣ ਕੇ ਕਿ ਗੁਰ ਸਤਿਗੁਰ ਕਾ ਜੋ ਸਿੱਖ ਕੀ ਕਰੇ ਸੋ ਭਲ ਕੇ ਉੱਠ। ਤੂੰ ਤੇ ਇਸ ਤਰ੍ਹਾਂ ਇਸ ਤਰ੍ਹਾਂ ਦਾ ਆ ਗਿਆ ਵੀ ਗੁਰਦੁਆਰੇ ਜਾਣਾ ਹੈ। ਉੱਥੇ ਗੁਰਦੁਆਰੇ ਜਿਹੜਾ ਗ੍ਰੰਥੀ ਆਇਆ ਉਹਦਾ ਰਾਗੀ ਆਇਆ ਇੰਡੀਆ ਤੋਂ ਵਿਚਾਰਾ ਭੁੱਖਾ, ਉਹਦੇ ਅੱਗੇ ਡਾਲਰ ਰੱਖਣੇ ਨੇ, ਗੁਰੂ ਦੀ ਗੋਲਕ ਵਿੱਚ ਪੈਸੇ ਪਾਉਣੇ ਨੇ, ਜਿਸ ਤਰ੍ਹਾਂ ਦੇ ਗਏ ਉਸ ਤਰ੍ਹਾਂ ਦੇ ਮੋੜ ਆਏ। ਸੱਜਣਾ ਗੁਰਦੁਆਰੇ ਆਈ ਦਾ ਹੋ ਰਿਹਾ ਤੇ ਜਾਈ ਦਾ ਹੋਰ ਕੁਝ ਬਣ ਕੇ ਇਹਨੂੰ ਕਹਿੰਦੇ ਗੁਰਦੁਆਰਾ। ਜੇ ਤੂੰ ਅੱਜ ਤੱਕ ਇਹ ਗੱਲ ਅਡਾਪਟ ਨਹੀਂ ਕੀਤੀ, ਇਹ ਗੱਲ ਫਾਲੋ ਨਹੀਂ ਕੀਤੀ ਤੇ ਅੱਜ ਤੋਂ ਸੁਣ, ਗੁਰੂ ਤੈਨੂੰ ਬਦਲਣਾ ਚਾਹੁੰਦਾ ਹੈ, ਗੁਰੂ ਤੇਰੀ ਚਾਲ ਬਦਲਣਾ ਚਾਹੁੰਦਾ ਹੈ, ਗੁਰੂ ਤੇਰੇ ਉੱਠਣ ਦਾ ਟਾਈਮ ਬਦਲਣਾ ਚਾਹੁੰਦਾ ਹੈ, ਗੁਰੂ ਤੇਰੇ ਬੋਲ ਨੂੰ ਬਦਲਣਾ ਚਾਹੁੰਦਾ ਹੈ, ਗੁਰੂ ਤੇਰੇ ਕਿਰਦਾਰ ਨੂੰ ਬਚਣਾ ਚਾਹੁੰਦਾ ਹੈ, ਬਦਲਣਾ ਚਾਹੁੰਦਾ। ਉਸਤਤ ਮਨ ਮੈਂ ਕਰ, ਗੁਰੂ ਅੱਜ ਤੱਕ ਦੀ ਤੇਰੀ ਪੈਸੇ ਦੀ ਉਸਤਤ ਨੂੰ ਕਨਵਰਟ ਕਰਕੇ ਨਿਰੰਕਾਰ ਦੀ ਉਸਤਤ ਕਰਾਉਣੀ ਚਾਹੁੰਦਾ ਹੈ। ਉਸਤਤ ਮਨ ਮੈਂ ਕਰ ਨਿਰੰਕਾਰ ਕਰ ਮਨ ਮੇਰੇ। ਆ ਜਿਹੜਾ ਨਿੰਦਾ ਤੇ ਚੁਗਲੀ ਦਾ ਤੇ ਯਹਿਰ ਪੀਣਾ ਹੈ ਨਾ ਵੱਖਰੇ ਵੱਖਰੇ, ਇਹਦੇ ਥਾਂ ਤੇ ਕਹਿੰਦੇ ਮੇਰੇ ਸਤਿਗੁਰੂ ਨਿਰਮਲ ਰਸਨਾ। ਸਾਰਾ ਹੀ ਬਦਲ ਰਹੇ ਨੇ, ਸਾਰਾ ਹੀ ਬਦਲ ਰਹੇ, ਤੈਨੂੰ ਤੇਰੀ ਜ਼ਿੰਦਗੀ ਹੈ ਤੇ ਬਦਲ ਜਾ, ਤੇਰੀ ਜੀਵਨ ਨਹੀਂ ਬਦਲਣਾ, ਇਹਦਾ ਕੁਝ ਨਹੀਂ ਜਾਣਾ, ਇਹਨੇ ਕਹਿ ਕੇ ਚਲੇ ਜਾਣਾ। ਆਖੋ ਵਾਹਿਗੁਰੂ। ਛੋਟੇ ਛੋਟੇ ਪਕਸ਼ੀਆਂ ਨੂੰ ਨਿੱਕੇ ਨਿੱਕੇ ਕੋਈ ਧਰਮੀ ਬੰਦਾ ਆਣ ਕੇ ਦਾਣੇ ਪਾਉਂਦਾ ਹੈ, ਧਰਮੀ ਬੰਦਾ ਇਹ ਨਹੀਂ ਕਹਿੰਦਾ ਵੀ ਤੁਸੀਂ ਇਹਨਾਂ ਨੂੰ ਬਚਾਓ ਜਾਂ ਨਾ ਬਚਾਓ, ਉਹਦਾ ਕਰਮ ਹੈ ਦਾਣੇ ਪਾਉਣੇ, ਅਗੇ ਚਿੜੀਆਂ ਚੁਗਣ ਨਾ ਚੁਗਣ। ਆਖੋ ਵਾਹਿਗੁਰੂ। ਹੁਣ ਇੱਕ ਧਰਮ ਦੀ ਇਸ ਘਰ ਦੇ ਵਿੱਚੋਂ, ਧਰਮ ਦੇ ਇਸ ਪਵਿੱਤਰ ਅਸਥਾਨ ਦੇ ਵਿੱਚੋਂ ਤੇ ਤੁਹਾਨੂੰ ਅੱਗੇ ਰੋਜ਼ ਦਾਣੇ ਖਿਲਾਰੇ ਜਾਂਦੇ ਆ ਵੀ ਤੁਸੀਂ ਚੁਗੋ, ਤੇ ਜੇ ਅਸੀਂ ਚੁਗ ਹੀ ਨਹੀਂ ਰਹੇ ਉਸ ਗੱਲ ਨੂੰ, ਅਸੀਂ ਪੱਲੇ ਹੀ ਨਹੀਂ ਬੰਨ ਰਹੇ ਤੇ ਜ਼ਿੰਦਗੀ ਕਿਤਨਾ ਬਦਲੂਗੀ? ਪੱਲੇ ਬੰਨੋ, ਉਸ ਤੱਕ ਮਨ ਮੈਂ ਕਰ ਕਰ ਮਨ ਮੇਰੇ ਨਿਰਮਲ ਰਸਨਾ। ਤੂੰ ਨਿਰਮਲ ਰਹੇਗੀ ਸਦਾ, ਸਹੇਲਾ ਕਰ ਲੈ। ਜੇ 100 ਬੰਦੇ ਦਾ ਮੈਂ ਗੁਰੂ ਨਾਨਕ ਦੇ ਸਿੱਖ ਦਾ ਐਡਰੈਸ ਲਿਖਾਂ ਤੇ 100 ਬੰਦੇ ਦੇ ਘਰ ਜਾ ਕੇ ਤੁਸੀਂ ਮੇਰੇ ਨਾਲ ਚੱਲੋ, ਨਿਰਪੱਖ ਮੈਂ ਇੰਡੀਆ 'ਚ ਵੀ ਜਾਣਾ, ਕਲਕੱਤੇ, ਅਮਰੀਕਾ, ਸਾਰੇ ਦੇਸ਼ਾਂ ਵਿੱਚ ਜਾਣਾ, ਤੇ ਜੇ 100 ਬੰਦੇ ਦੇ ਘਰ ਜਾਈਏ ਨਾ ਤੇ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿੰਦਾ ਵਾਂ, ਕੋਈ 5 ਕਰਮਾਂ ਵਾਲੇ ਸਿੱਖ ਨੇ ਜਿਹੜੇ ਕਹਿੰਦੇ ਵੀ ਜ਼ਿੰਦਗੀ ਸੁੱਖ ਨਾ ਲੰਘ ਰਹੀ। ਵੱਡੇ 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 ਸਟੋਰ ਨੇ, ਬੜੀਆਂ ਬੜੀਆਂ ਵੱਡੀਆਂ ਪ੍ਰੋਪਰਟੀਆਂ ਖਰੀਦ ਰਹੀਆਂ ਨੇ, ਮਗਰ ਜ਼ਿੰਦਗੀ 'ਚ ਸ਼ਾਂਤੀ ਨਹੀਂ, ਜ਼ਿੰਦਗੀ 'ਚ ਸੁੱਖ ਨਹੀਂ। ਹਰ ਬੰਦਾ ਕਹਿੰਦਾ ਜੀ ਮੈਂ ਤੇ ਮਰ ਜਾਣਾ ਚਾਹੁੰਦਾ, ਹਰ ਬੰਦਾ ਕਹਿੰਦਾ ਜੀ ਮੈਂ ਪਰੇਸ਼ਾਨ ਬਣਾ। ਮੇਰੇ ਸਤਿਗੁਰੂ ਪਾਤਸ਼ਾਹ ਕਹਿੰਦੇ ਇਸ ਨਿਰਮਲ ਰਸਨਾ ਨਾ ਰੱਬ ਦੇ ਅੰਮ੍ਰਿਤ ਨੂੰ ਪੀ ਹਾਂ ਤੇ ਮੈਂ ਗਰੰਟੀ ਦੇਣਾ ਸਦਾ ਸੁਹੇਲਾ ਕਰ ਲੈ। ਜੀਉ ਦਾ ਮਤਲਬ ਜੀਵਨ, ਮੈਂ ਗਰੰਟੀ ਦੇਣਾ, ਮੇਰਾ ਸਤਿਗੁਰੂ ਕਹਿੰਦਾ ਤੇਰੀ ਜ਼ਿੰਦਗੀ 'ਚ ਕਦੀ ਦੁੱਖ ਆਉਣਗੇ ਹੀ ਨਹੀਂ। ਗੁਰਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ। ਬਾਣੀ ਕਹਿ ਰਹੀ ਪੁੱਤ ਮੈਂ ਗਰੰਟੀ ਦੇਣਾ ਹੈ ਵੀ ਤੈਨੂੰ ਕਦੀ ਦੁੱਖ ਲੱਗੇ ਹੀ ਨਾ। ਉਦਾਂ ਮਾਤਾ ਕੀ ਲਈ ਉਹ ਕਦੇ ਸ਼ਬਦ ਪੜਾਇਆ ਰਾਗੀ ਸਿੰਘਾਂ ਕੋਲੋਂ, ਭੇਟਾ ਦੇ ਦਿੱਤੀ ਰਾਗੀ ਸਿੰਘਾਂ ਨੂੰ, ਅਲੱਗ ਸ਼ਬਦ ਪੜ੍ਹਦੇ ਹੋ ਪੂਤਾ ਮਾਤਾ ਕੀ ਨਾਲ ਇਸ ਤਰ੍ਹਾਂ ਝੂਮ ਲਿਆ, ਲਈ ਅਸੀਸ। ਅਸੀਸ ਦੇ ਸ਼ਬਦ ਨੇ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅੰਤ ਅਨੰਤਾ, ਪੁੱਤਰਾ ਅੰਮ੍ਰਿਤ ਛੱਡ, ਵਾਹਿਗੁਰੂ ਦਾ ਸਿਮਰਨ ਕਰ। ਫਿਰ ਮਾਂ ਰੂਪੀ ਗੁਰੂ ਦੇ ਰੂਪ ਵਿੱਚ ਮਾਂ ਬਣ ਕੇ ਮੇਰਾ ਸਤਿਗੁਰੂ ਪਾਤਸ਼ਾਹ ਕਹਿੰਦਾ ਤੁਝ ਕਦੇ ਨਾ ਲਾਗੇ ਚਿੰਤਾ, ਤੂੰ ਕਦੇ ਨਾ ਵਿਆਪੇ ਚਿੰਤਾ, ਤੈਨੂੰ ਕਦੀ ਚਿੰਤਾ ਲੱਗੂਗੀ ਨਹੀਂ, ਤੇਰੇ ਘਰ 'ਚ ਚਿੰਤਾ ਕਦੀ ਵੜੂਗੀ ਨਹੀਂ। ਤੂੰ ਸਿਮਰਨ ਤੇ ਕਰਕੇ ਵੇਖ ਕੀ ਹੋਇਆ, ਜੇ ਸੱਤ ਸਮੁੰਦਰੋਂ ਬਾਹਰ ਆਣ ਕੇ ਵੀ ਤੁਸੀਂ ਦੁਖੀ ਰਹੇ ਤੇ ਜੇ ਤੁਸੀਂ ਮੁਕਰੋ ਤੇ ਕੋਈ ਗੱਲ ਨਹੀਂ, ਤੁਸੀਂ ਜੋ ਮੈਨੂੰ ਮਰਜ਼ੀ ਕਿਹੋ। ਇੱਕ ਇੱਕ ਦੀ ਨਬਜ਼ ਫੜ ਕੇ ਮੇਰੇ ਬਾਬੇ ਨਾਨਕ ਨੇ ਇੱਕ ਨਹੀਂ ਆਖਿਆ, ਦੋ ਨਹੀਂ ਆਖਿਆ, ਤਿੰਨ ਨਹੀਂ ਆਖਿਆ, ਆਖਿਆ ਜੋ ਜੋ ਦਿਸੈ ਇਹ ਸਾਰੇ ਰੋਗੀ ਨੇ। ਮੈਂ ਘਰ ਨਹੀਂ ਤੁਹਾਡੇ ਵੇਖੇ, ਮੇਰੇ ਬਾਪੂ ਨੇ ਵੇਖੇ ਨੇ। ਹਰ ਘਰ 'ਚ ਵਰਤਨ ਲਿਆ, ਹਰ ਜਗ੍ਹਾ 'ਤੇ ਨਮੋ ਸਰਬ ਗਾਉਣੇ, ਨਮੋ ਸਰਬ ਪਾਉਣੇ, ਗਾਉਣੇ ਦਾ ਮਤਲਬ ਜਾਣਾ, ਪਾਉਣ ਦਾ ਮਤਲਬ ਘਰ। ਹਰ ਘਰ 'ਚ ਸਵੇਰੇ ਸ਼ਾਮ ਗੁਰੂ ਨਾਨਕ ਜਾਂਦਾ ਹੈ ਅਤੇ ਤੁਹਾਡੀ ਹਾਲਤ ਨੂੰ ਜਾਣਦਾ ਹੈ, ਤਾਂ ਉਹਨੇ ਕਿਹਾ ਨਾਨਕ ਦੁਖੀਆ।
ਜਿਹੜੀ ਬਿਮਾਰੀ ਲੱਗੀ ਹੋਵੇ ਦੱਸ ਦੇਣੀ ਚਾਹੀਦੀ ਉੱਚੀ ਬੋਲੋ ਨਾਨਕ ਦੁਖੀਆ ਸਭ ਸੰਸਾਰ ਸਾਰਾ ਸੰਸਾਰ ਦੁਖੀਆ ਗੁਰੂ ਨਾਨਕ ਸਾਹਿਬ ਕਹਿੰਦੇ ਤੇ ਤੁਹਾਡੇ ਦੁੱਖਾਂ ਦਾ ਮੇਰਾ ਸਤਿਗੁਰੂ ਨਿਬੇੜਾ ਕਰ ਰਿਹਾ ਉਸਤਤ ਮਨ ਮੈਂ ਕਰ ਕਰਮਨ ਮੇਰੇ ਸਭ ਵਿਵਹਾਰ ਨਿਰਮਲ ਰਸਨਾ ਅੰਮ੍ਰਿਤ ਸਦਾ ਸਹਿਲਾ ਕਰਨਾ ਤੇਰੇ ਰਾਤ ਪੈਂਦੀ ਹੈ ਰਹਿ ਰਸਤਾ ਡੈਮ ਹੁੰਦਾ ਤੇ ਤੇਰੇ ਕਦਮ ਗੱਡੀ ਚੁੱਕ ਕੇ ਕਿਤੇ ਹੋਰ ਪਾਸੇ ਜਾਂਦੇ ਤੇਰੇ ਕਦਮ ਕਲੱਬ ਨੂੰ ਜਾਂਦੇ ਤੇਰੇ ਕਦਮ ਦੋਸਤਾਂ ਦੀ ਮੀਟਿੰਗ ਵਿੱਚ ਜਾਂਦੇ ਜਦੋਂ ਰਹਿ ਰਸ ਦਾ ਟਾਈਮ ਹੋਵੇ ਚਰਨ ਚੱਲੋ ਰਹਿ ਰਸ ਦਾ ਟਾਈਮ ਹੋਵੇ ਤੂੰ ਨਾ ਧੋ ਕੇ ਕੰਮ ਤੋਂ ਆਣ ਕੇ ਵਿਹਲਾ ਹੋ ਕੇ ਗੁਰਦੁਆਰਾ ਸਾਹਿਬ ਨੂੰ ਆਵੇ ਗੁਰਦੁਆਰੇ ਰੌਣਕ ਲੱਗੇ ਗੁਰਦੁਆਰੇ 50 ਜੀ 100 ਜੀ ਇਲਾਕੇ ਦੇ ਇਕੱਠੇ ਹੋਣ ਤੇ ਮਿਲ ਕੇ ਉਹ ਚੈੱਕ ਕੈਚ ਕਰਾਉਣ ਜਿਹੜਾ ਚੈੱਕ ਗੁਰੂ ਅਰਜਨ ਦੇਵ ਮਹਾਰਾਜ ਕੱਟ ਕੇ ਗਏ ਇੱਕ ਚੈੱਕ ਦੇ ਕੇ ਗਿਆ ਤੁਹਾਨੂੰ ਪੱਕੋ ਵਾਹਿਗੁਰੂ ਉੱਚੀ ਬੋਲੋ ਅਵਰ ਕਾਜ ਤੇਰੇ ਉੱਤੇ ਕੀ ਲਿਖਿਆ ਚੱਕ ਤੇ ਮਿਲ ਸਾਧ ਸੰਗਤ ਭਜ ਮਹਾਰਾਜ ਜੀ ਮੈਂ ਪੂਰਨਮਾਸ਼ੀ ਮਨਾ ਲਈ ਮਹਾਰਾਜ ਜੀ ਮੈਂ ਆਹ ਕੁਝ ਕਰ ਦਿੰਦਾ ਮੈਂ ਜਗ ਕਰਾ ਦਿੰਦਾ ਮੈਂ ਦਾਨ ਕਰ ਦਿੰਦਾ ਕਹਿੰਦੇ ਮੈਂ ਤੇ ਚੱਕ ਤੇ ਲਿਖਿਆ ਨੀ ਕੇਵਲ ਸ਼ਬਦ ਜਿਹੜਾ ਨਾ ਕੇਵਲ ਓਨਲੀ ਕਹਿੰਦੇ ਹੋ ਤੁਸੀਂ ਅੰਗਰੇਜ਼ੀ ਦੇ ਓਨਲੀ ਦੇ ਅੱਗੇ ਚੈੱਕ ਦੇ ਉੱਤੇ ਇੱਕ ਚੀਜ਼ ਵੀ ਲਿਖ ਦੀਏ ਤੇ ਚੈੱਕ ਹੀ ਬਾਉਂਸ ਹੋ ਜਾਂਦਾ ਮਗਰ ਉਸ ਚੈੱਕ ਦੇ ਉੱਤੇ ਤੁਸੀਂ ਬਹੁਤ ਕੁਝ ਲਿਖਤਾ ਮੈਂ ਨਾਮ ਤੇ ਨਹੀਂ ਜੀ ਜਪਦਾ ਮੈਂ ਤੇ ਸੰਪੜ ਪੜ ਕਰਾਉਣਾ ਜੀ ਮੈਂ ਨਾਮ ਤੇ ਨਹੀਂ ਜੀ ਜਪਦਾ ਮੈਂ ਤੇ ਪੈਸੇ ਦੇ ਕੇ ਖੰਡਪੜ ਸਾਹਿਬ ਕਰਾਉਣਾ ਜੀ ਮੈਂ ਗੁਰਦੁਆਰੇ ਸੋਨਾ ਚੜਾਉਣਾ ਜੀ ਮੈਂ ਗੁਰਦੁਆਰੇ ਪੈਸੇ ਦੇਣਾ ਇਹ ਤੇ ਚੈੱਕ ਤੇ ਲਿਖਿਆ ਹੀ ਨਹੀਂ ਚੈੱਕ ਤੇ ਲਿਖਿਆ ਪ੍ਰਸਾਦ ਸੰਗਤ ਭਜ ਤੇ ਕੇਵਲ ਮਤਲਬ ਆਉਣ ਲਈ ਉਹਦੇ ਅੱਗੇ ਤੇ ਕੁਝ ਲਿਖਿਆ ਨਹੀਂ ਜਾ ਸਕਦਾ ਜੇ ਰੱਬ ਨੂੰ ਪਾਉਣਾ ਹੀ ਤੇ ਤੈਨੂੰ ਸੰਗਤ ਚ ਬਹਿ ਕੇ ਰੱਬ ਦਾ ਨਾਮ ਜਪਣਾ ਪੈਣਾ ਹੈ ਜਿੱਥੇ ਮਰਜ਼ੀ ਭੱਜ ਲਾ ਕੋਈ ਗੱਲ ਨਹੀਂ ਅੱਗੇ ਬਥੇਰੇ ਮਰੇ ਤੇ ਜੰਮੇ ਅਸੀਂ ਵੀ ਉਸੇ ਗਿਣਤੀ ਚੱਲ ਜਾਂਗੇ ਜੇ ਰੱਬ ਨੂੰ ਮਿਲਣਾ ਹੀ ਜੇ ਰੱਬ ਤੱਕ ਜਾਣਾ ਹੀ ਤੇ ਚੈੱਕ ਦੇ ਉੱਤੇ ਆਉਣ ਲਈ ਜਿਹੜੇ ਆ ਨਾ ਉਸ ਸ਼ਬਦ ਨੂੰ ਪੜ੍ਹ ਆਉਣ ਲਈ ਕੇਵਲ ਕੇਵਲ ਤੈਨੂੰ ਸੰਗਤ ਚ ਰੋਜ਼ ਆਉਣਾ ਪੈਣਾ ਹੈ ਹਫ਼ਤੇ ਬਾਅਦ ਆਇਆ ਕਰ ਜੇ ਕੰਮ ਤੇ ਲੱਗਣਾ ਤੇ ਮਗਰ ਸੰਗਤ ਵਿੱਚ ਕੇ ਇੱਕ ਆਦਤ ਪਾ ਵੀ ਮੈਂ ਜਪਣਾ ਹੈ ਵਾਹਿਗੁਰੂ ਵਾਹਿਗੁਰੂ ਆਦਤ ਪਾ ਸ਼ੁਰੂਆਤ ਕਰ ਅੱਜ ਵਾਹਿਗੁਰੂ ਵਾਹਿਗੁਰੂ ਤੇਰੀ ਮਰਜ਼ੀ ਹੁਣ ਨਾ ਬੋਲ ਗੁਰੂ ਵਾਹਿਗੁਰੂ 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 ਦੀ ਗੱਲ ਮੰਨ ਲਈ ਗੁਰੂ ਵਾਹਿਗੁਰੂ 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 ਇੱਕ ਗੁਰੂ ਨਾਨਕ ਸਾਹਿਬ ਆਤੋ ਸਤਨਾਮ ਸ੍ਰੀ ਇੱਕ ਗੁਰੂ ਨਾਨਕ ਸਾਹਿਬ ਪਿਤਾ ਗੁਰਦੇਵ ਜੀ ਆ ਜਿਹਨਾਂ ਦੁਨੀਆਂ ਨੂੰ ਇੱਕੋ ਹੀ ਗੱਲ ਕਹੀ ਜੱਬੋ ਤਾਂ ਇੱਕੋ ਨਾਮਾ ਵੇਖੋ ਜੇ ਤੁਸੀਂ ਤਰਨਾ ਚਾਹੁੰਦੇ ਹੋ ਜੇ ਤੁਸੀਂ ਬਾਬਿਆਂ ਦੇ ਪਿੱਛੇ ਲੱਗ ਕੇ ਕਿਤੇ ਹੋਰ ਪਿੱਛੇ ਲੱਗ ਕੇ ਕੁਝ ਹੋਰ ਕੁਝ ਕਰਨਾ ਚਾਹੁੰਦੇ ਤੇ ਉਹ ਤੁਹਾਡੀ ਮਰਜ਼ੀ ਤੇ ਤੁਹਾਡਾ ਮਨੁੱਖਾ ਜਿਹਨੂੰ ਤੁਹਾਨੂੰ ਉਹਨੇ ਦੇ ਦਿੱਤਾ ਹੈ ਉਹਨੂੰ ਬੇਪਰਵਾਹ ਇਸੇ ਕਰਕੇ ਕਹਿੰਦੇ ਆ ਉਹਨੇ ਤੁਹਾਨੂੰ ਚੀਜ਼ ਫੜਾ ਦਿੱਤੀ ਇਹਨੂੰ ਤੋੜ ਲਾ ਇਹਨੂੰ ਸੰਭਾਲ ਲਾ ਉਹਨੇ ਤੈਨੂੰ ਚੀਜ਼ ਦੇ ਦਿੱਤੀ ਮਨੁੱਖਾ ਜਿਹਨੂੰ ਤੈਨੂੰ ਦੇ ਦਿੱਤਾ ਹੈ ਕਿਰਪਾ ਕਰਕੇ ਦਿੱਤਾ ਹੈ ਤੂੰ ਮੇਰੀ ਕਿਰਪਾ ਤੇ ਮਨੁੱਖ ਦੇ ਭਾਈ ਹੁਣ ਤੂੰ ਇਸ ਮਨੁੱਖ ਜੇ ਉਹਨੂੰ ਜੂਆ ਖੇਡ ਲਾ ਤਾਸ਼ ਖੇਡ ਲਾ ਸ਼ਰਾਬ ਪੀ ਲਾ ਇਸੇ ਕਰਕੇ ਤੂੰ ਬੇਪਰਵਾਹ ਹੈ ਉਹ ਪ੍ਰਵਾਹ ਕਰਦਾ ਹੈ ਇਸ ਗੱਲ ਦੀ ਬੇਪਰਵਾਹ ਇਸ ਕਰਕੇ ਆ ਵੀ ਉਹ ਤੈਨੂੰ ਦੇਖ ਕੇ ਪਛਤਾਉਂਦਾ ਨਹੀਂ ਅੱਖੋ ਵਾਹਿਗੁਰੂ ਤੈਨੂੰ ਦੇਖ ਕੇ ਤੇਰੇ ਨਾਲ ਲੜਦਾ ਨਹੀਂ ਵੀ ਤੂੰ ਕੀ ਕਰ ਰਿਹਾ ਨਾ ਬਿਲਕੁਲ ਨਹੀਂ ਬਿਲਕੁਲ ਨਹੀਂ ਤੇਰੇ ਨਾਲ ਲੜਦਾ ਨਹੀਂ ਹੋ ਤੂੰ ਸ਼ਰਾਬ ਪੀ ਤੂੰ ਜੂਏ ਖੱਡੇ ਜਾ ਤੂੰ ਚੁਗਲੀ ਕਰ ਤੂੰ ਨਿੰਦਾ ਕਰ ਤੈਨੂੰ ਰੱਬ ਕੁਛ ਨਹੀਂ ਕਹੂਗਾ ਮਗਰ ਬੇਪਰਵਾਹ ਹੁੰਦਾ ਵੀ ਪ੍ਰਵਾਹ ਕਰਦਾ ਹੈ ਤੂੰ ਕਿੰਨੇ ਗਲਤ ਕੰਮ ਕਵੇ ਰੋਟੀ ਤੈਨੂੰ ਫਿਰ ਦਿੰਦਾ ਹੈ ਇਹ ਗੱਲੋਂ ਪ੍ਰਵਾਹ ਕਰਦਾ ਹੈ ਜੇ ਉਹ ਬੇਪਰਵਾਹ ਨੂੰ ਕਹਿ ਦਈਏ ਤੇ ਫਿਰ ਤੇ ਰਾਤ ਨੂੰ ਸੌ ਜੇ ਸਾਡੇ ਵਾਂਗੂ ਤੇ ਆਖੇ ਮੈਂ ਕੀ ਲੈਣਾ ਸਾਰਿਆਂ ਜੀਆਂ ਨੂੰ ਕੋਈ ਭੁੱਖਾ ਰਵੇ ਕਿ ਨਾ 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 ਜਾਣ ਕੋ ਦੇਤ ਅਜਾਣ ਕੋ ਦੇਤ ਜਿਹੜਾ ਨਿਤਨੇਮ ਕਰਦਾ ਹੈ ਜਾਣਨ ਵਾਲਾ ਉਹਨੂੰ ਵੀ ਦਿੰਦਾ ਹੈ ਜਿਹੜਾ ਨਹੀਂ ਨਿਤਨੇਮ ਕਰਦਾ ਉਹਨੂੰ ਵੀ ਦਿੰਦਾ ਹੈ ਜਾਣ ਕੋ ਦੇਤ ਅਜਾਣ ਕੋ ਦੇਤ ਜ਼ਮੀਨ ਕੋ ਦੇਤ ਜਮਾਨ ਕੋ ਦੇ ਹੈ ਕਾਹੇ ਕੋ ਡੋਲਤ ਹੈ ਤੁਮਰੀ ਸੁੱਧ ਸੁੰਦਰ ਸ੍ਰੀ ਪਦਮਾ ਪਤ ਲੈ ਹੈ
ਜਿਹੜਾ ਨਹੀਂ ਇਤਰੇਮ ਕਰਦਾ ਉਹਨੂੰ ਵੀ ਰੋਟੀ ਦਿੰਦਾ ਹੈ। ਇਸੇ ਕਰਕੇ ਤੇ ਬੇਪਰਵਾਹ ਹੈ। ਬੇਪਰਵਾਹ ਇਸ ਕਰਕੇ ਆ ਵੀ ਤੈਨੂੰ ਮਨੁੱਖਾ ਜਨਮ ਦਿੱਤਾ ਹੈ ਤੇ ਪਿਓ ਤੁਹਾਡਾ, ਤੁਸੀਂ ਤੁਹਾਡਾ ਪੁੱਤਰ ਗੱਡੀ ਲੈ ਕੇ ਚੱਲਦੇ ਤੇ ਤੋੜ ਦੇਵੇ ਜਾ ਕੇ ਬਾਹਰ ਤੇ ਤੁਸੀਂ ਪ੍ਰਵਾਹ ਕਰਦੇ ਹੋ। ਤੁਸੀਂ ਮਨੁੱਖਾ ਜਨਮ ਦੀ ਗੱਡੀ ਲੈ ਕੇ ਜਿੱਥੇ ਮਰਜ਼ੀ ਜਾਓ ਉਹਨੂੰ ਕੋਈ ਪ੍ਰਵਾਹ ਨਹੀਂ। ਹਾਂ ਬਚਾਈ ਰੱਖੋਗੇ ਤੇ ਯਾਤਰਾ ਸਫਲ ਹੋ ਜੂਗੀ, ਗੋਬਿੰਦ ਤੱਕ ਪਹੁੰਚ ਜਾਓਗੇ। ਭਈ ਪ੍ਰਾਪਤ ਮਨੁੱਖ ਦੇ ਰੀਆ ਗੋਬਿੰਦ ਮਿਲਣ ਕੀ ਹੈ ਤੇਰੀ। ਜੇ ਬਚਾ ਲਓਗੇ ਗੱਡੀ, ਸਹੀ ਸਲਾਮਤ ਰੱਖੋਗੇ ਤੇ ਰਹਿੰਦੇ ਸਵਾਸਾਂ ਤੱਕ ਚੱਲਦੀ ਰਹੂਗੀ, ਰੱਬ ਦੇ ਘਰ ਪਹੁੰਚ ਜਾਓਗੇ। ਕੋਈ ਗੱਲ ਨਹੀਂ, ਤੁਸੀਂ ਐਕਸੀਡੈਂਟ ਕਰ ਲਓ, ਪਿਓ ਨੂੰ ਕੋਈ ਪ੍ਰਵਾਹ ਨਹੀਂ। ਪਿਓ ਐਕਸੀਡੈਂਟ ਕਰੇਗਾ ਤਾਂ ਵੀ ਤੈਨੂੰ ਪੈਸੇ ਦਊਗਾ ਵੀ ਲੈ ਇਹਨੂੰ ਗੱਢ ਲਾ, ਤੈਨੂੰ ਰੋਟੀ ਫੇਰ ਦਊਗਾ। ਹੱਥ ਜੋੜ ਕੇ ਬੇਨਤੀ ਆ, ਭਾਸ਼ਾ ਤੇ ਆਪਾਂ ਇੱਕੋ ਹੀ ਬੋਲਦੇ ਹਾਂ, ਕੋਈ ਗੱਲ ਨਹੀਂ। ਤੁਸੀਂ ਇੱਥੇ ਆ ਕੇ ਪੰਜਾਬੀ ਘੱਟ ਨਹੀਂ ਸਮਝਦੇ, ਸਾਰੀ ਸਮਝਿਓ। ਮੇਰਾ ਤਰਲਾ ਸੁਣੋ, ਮੇਰੀ ਬੇਨਤੀ ਸੁਣੋ। ਮੈਂ ਗੁਰੂ ਨਾਨਕ ਦਾ ਪ੍ਰਚਾਰਕ ਹੋਣ ਦੇ ਨਾਤੇ ਅਨੰਦਪੁਰ ਸਾਹਿਬ ਤੋਂ ਬਣ ਕੇ ਤੁਹਾਡੀਆਂ ਭੁੱਖੀਆਂ ਰੂਹਾਂ ਨੂੰ ਗੁਰੂ ਦੇ ਉਪਦੇਸ਼ ਦਾ ਭੋਜਨ ਛਕਾਉਣਾ ਚਾਹੁੰਦਾ। ਸੁੱਖੋ ਤੇ ਭੋਜਨ ਬੜਾ ਨਵਾਂ ਹੈ ਸਾਹਿਬ ਮੇਰਾ। ਇਹ ਮੁੰਦਰੀਆਂ ਪਾਉਣੀਆਂ, ਧਾਗੇ ਪਾਉਣੇ, ਇਹ ਮੌਲੀਆਂ ਬੰਨਣੀਆਂ ਤੇ ਕਰੋੜਾਂ ਸਾਲਾਂ ਤੋਂ ਪਹਿਲਾਂ ਵੀ ਪੰਡਿਤ ਤੇ ਮੁੱਲਾ ਕਰਦੇ ਸੀ। ਜਿਹੜੀਆਂ ਪੱਥਰ ਦੀਆਂ ਮੁੰਦਰੀਆਂ ਪਾਉਣੀਆਂ, ਭਾਵੇਂ ਕੋਈ ਭਾਵੇ ਜਾਂ ਮੌਲੀ ਹੱਥ 'ਚ ਬੰਨੇ ਜਾਂ ਇਹ ਗਾਇਤਰੀਆਂ ਮੰਤਰਾਂ ਵਾਂਗੂ ਸੁਖਮਨੀ ਦੇ ਪਾਠ ਕਰੇ, ਜਪਜੀ ਸਾਹਿਬ ਕਰੇ, ਇਹ ਹਜ਼ਾਰਾਂ ਸਾਲਾਂ ਤੋਂ ਪੰਡਿਤ ਕਰਦੇ ਆਏ। ਇੱਕ ਨਵਾਂ ਭੋਜਨ ਪਰੋਸਿਆ ਸੀ ਥਾਲ ਵਿੱਚ ਤਿੰਨ, ਅੱਜ ਇਹ ਥਾਲ ਵਿੱਚ ਸੱਤ ਤੇ ਸੰਤੋਖ ਤੇ ਵਿਚਾਰ ਦੀ ਵਸਤੂ ਰੱਖ ਕੇ ਇੱਕ ਨਵਾਂ ਥਾਲ ਦਿੱਤਾ ਸੀ ਨਾ ਸਿੱਖਾਂ ਤੈਨੂੰ, ਤੇ ਨਾਲ ਹੀ ਆਖਿਆ ਸੀ ਪੁੱਤ ਇਸ ਥਾਲ ਨੂੰ ਕੇਵਲ ਮੱਥਾ ਹੀ ਨਾ ਟੇਕੀ, ਇਹਦੇ ਵਿੱਚ ਭੋਜਨ ਨੂੰ ਜੇ ਕੋ ਖਾਵੇ ਇਹਦੇ ਵਿੱਚ ਤੋੜ ਕੇ ਖਾਈ। ਗੁਰੂ ਗ੍ਰੰਥ ਸਾਹਿਬ ਮੱਥਾ ਟੇਕਣ ਵਾਲੀ ਇਕੱਲੀ ਜਗ੍ਹਾ ਨਹੀਂ ਗੀ, ਇਹਦੇ ਵਿੱਚ ਜਿਹੜਾ ਭੋਜਨ ਆ ਇਹਨੂੰ ਖਾਣਾ ਹੈ। ਕੋਈ ਗੱਲ ਨਹੀਂ, ਮੈਨੂੰ ਤੂੰ ਨਹੀਂ ਰਿਸਪੋਂਸ ਦੇ ਰਿਹਾ, ਮੈਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ, ਮਗਰ ਮੈਂ ਭੋਜਨ ਜ਼ਰੂਰ ਵਰਤਾਂਗਾ ਵੀ ਇਹਦੇ ਵਿੱਚੋਂ ਖਾ। ਜੇ ਕੋ ਖਾਵੇ ਜੇ ਕੋ ਭੁੱਲੇ ਇਸ ਕਾ ਹੋਏ ਆਧਾਰੋ ਇਹ ਵਸਤ। ਜੀ ਇਹ ਬਾਣੀ ਤਾਂ ਛੱਡਣ ਵਾਲੀ ਚੀਜ਼ ਨਹੀਂ ਸੀ। ਤੇ ਤੁਸੀਂ ਆਖੋਗੇ ਜੀ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਦਾ, ਮੈਂ ਤੇ ਖਾਣਾ ਰੋਟੀ ਰੋਜ਼, ਮੈਂ ਜਪਜੀਤ ਸਾਹਿਬ ਪੜ੍ਹਦਾ, ਮੈਂ ਤੇ ਰੋਟੀ ਖਾਣਾ ਹੈ। ਤੇ ਮੇਰਾ ਗੁਰੂ ਨਾਨਕ ਪਾਤਸ਼ਾਹ ਕਹਿੰਦਾ ਜਿਹੜੀ ਰੋਟੀ ਖਾਈ ਹੈ ਨਾ ਉਹਦੇ ਡਕਾਰ ਮਾਰੀ ਦੇ, ਉਹਦਾ ਚੇਤਾ ਆਉਂਦਾ ਹੈ। ਆਖੋ ਵਾਹਿਗੁਰੂ। ਇਹਦੇ ਵਿੱਚ ਸੱਤ ਤਿੰਨ ਬੁਰਕੀਆਂ ਪਈਆਂ ਨੇ, ਤਿੰਨ ਗ੍ਰਾਹੀਆਂ ਪਈਆਂ ਨੇ, ਇਹਦੇ ਵਿੱਚ ਤਿੰਨ ਤਰ੍ਹਾਂ ਦਾ ਭੋਜਨ ਆ, ਸੱਤ ਸੰਤੋਖ ਦੇ ਵਿਚਾਰ। ਨਾ ਤੇ ਤੇਰੀ ਜ਼ਿੰਦਗੀ 'ਚ ਅਜੇ ਸਿੱਖਾ ਮੈਨੂੰ ਸੱਚ ਦਿਸਦਾ ਹੈ, ਸੱਚ ਬੋਲਣਾ ਸੱਚ ਨਹੀਂ ਹੁੰਦਾ। ਆਖੋ ਵਾਹਿਗੁਰੂ। ਮੈਂ ਕੀ ਕਿਹਾ ਜੀ ਸੱਚ? ਤੁਸੀਂ ਇੱਥੇ ਗੱਲ ਕਰਦੇ ਵੀ ਸਾਡੇ ਬੱਚੇ ਦੇ ਬੋਲਦੇ ਹੀ ਸੱਚ ਹੈ। ਸੱਚ ਬੋਲਣਾ ਬੜਾ ਮੁਬਾਰਕ ਆ, ਇਹ ਗੁਰੂ ਨਾਨਕ ਦਾ ਹੁਕਮ ਆ, ਬੋਲੀਏ ਸੱਚ, ਧਰਮ ਝੂਠ ਨਾ ਬੋਲੀਏ। ਇਹ ਬੜੀ ਵੱਡੀ ਇੱਕ ਪਿਆਰੀ ਕਹਾਣੀ ਵੀ ਤੁਸੀਂ ਸੱਚ ਬੋਲਦੇ ਹੋ, ਮਗਰ ਸੱਚ ਬੋਲ ਕੇ ਸੱਚ ਕਮਾਉਣਾ, ਸੱਚੇ ਵਰਗਾ ਮੂੰਹ ਰੱਖਣਾ, ਸੱਚੇ ਵਰਗਾ ਕਰਮ ਕਰਨਾ, ਸੱਚੇ ਵਰਗੇ ਕਰਮ ਤੇ ਰਹਿਣਾ, ਸੱਚੇ ਵਰਗੀ ਬੋਲੀ ਬੋਲਣੀ, ਸੱਚੇ ਵਰਗਾ ਕਰਦਾਰ ਬਣਾਉਣਾ, ਇਹ ਬੜੀ ਦੂਰ ਦੀ ਗੱਲ ਬਣ ਗਈ। ਗਵਾਚਦੇ ਗਏ, ਗਵਾਚਦੇ ਗਏ, ਗਵਾਚਦੇ ਗਏ। ਆਖੋ ਵਾਹਿਗੁਰੂ। ਸੱਤ ਸੰਤੋਖ, ਸੰਤੋਖ ਨਾ ਜ਼ਿੰਦਗੀ ਨੂੰ ਸੰਤੋਖ ਆਇਆ, ਦੌੜ ਲੱਗੀ ਪੈਸੇ ਕਮਾਈਏ, ਪੈਸੇ ਕਮਾਈਏ, ਪੈਸੇ ਕਮਾਈਏ, ਦੌੜ ਲੱਗੀ। ਸੰਤੋਖੀ ਬੰਦਾ ਕਦੇ ਨਹੀਂ ਦੌੜਦਾ। ਅੱਗੋ ਵਾਹਿਗੁਰੂ। ਜਿਹਨੂੰ ਸੰਤੋਖ ਆ ਗਿਆ ਉਹ ਕਹਿੰਦਾ ਨਾ ਵੀ ਦੋ ਡੰਗ ਦੀ ਰੋਟੀ ਮਿਲਦੀ, ਇਸ ਤੋਂ ਬਾਅਦ ਮੈਂ ਇੱਥੋਂ ਨਾ ਕੋਈ ਲੈ ਕੇ ਆਇਆ ਸਾਂ, ਨਾ ਮੈਂ ਕੁਝ ਲੈ ਕੇ ਜਾਣਾ। ਮੈਂ ਤੇ ਇੰਨਾ ਕਿਹਾ ਵੀ ਮੈਨੂੰ ਦੋ ਡੰਗ ਦੀ ਪਰਮੇਸ਼ਵਰ ਰੋਟੀ ਦੇ ਜਾਵੇ, ਮਗਰ ਜਿਹਨਾਂ ਦਾ ਸੰਤੋਖ ਟੁੱਟਾ, ਜਨਮੀ ਜਪਜੀਤ ਸਾਹਿਬ ਪੜ੍ਹਨ ਵਾਲੇ ਗੁਰਦੁਆਰੇ ਆਉਣ ਵਾਲੇ ਪੈਸੇ ਦੀ ਦੌੜ 'ਚ ਲੱਗੇ ਲੋਕੀ, ਰਾਤ ਦਿਨ ਪੈਸਾ ਚੇਤੇ ਹੈਗਾ, ਕੰਮ ਤੇ ਜਾਣਾ ਜੀ ਇਹ ਚੇਤੇ ਹੈਗਾ, ਨਿਤਨੇਮ ਭੁੱਲ ਗਿਆ, ਸੰਤੋਖ ਵੀ ਭੁੱਲ ਗਿਆ। ਜੇ ਖਾਂਦੇ ਆਪਾਂ ਤੇ ਸਾਨੂੰ ਸੰਤੋਖ ਆਉਂਦਾ, ਜੇ ਖਾਂਦੇ ਤੇ ਅਸੀਂ ਸੱਚੇ ਬਣਦੇ, ਜੇ ਖਾਂਦੇ ਤੇ ਅਸੀਂ ਵਿਚਾਰਵਾਨ ਬਣਦੇ। ਜੇ ਸਿੱਖ ਕਦੀ ਵਿਚਾਰਵਾਨ ਹੁੰਦਾ, ਇੰਗਲੈਂਡ ਵਿੱਚ ਕੋਈ ਡੇਰਾ ਨਹੀਂ ਸੀ ਖੁੱਲਣਾ। ਆਖੋ ਵਾਹਿਗੁਰੂ। ਗੱਜ ਕੇ ਬੋਲੋ ਨਾ। ਮੈਂ ਕੀ ਕਿਹਾ ਵੀ ਕੀ ਨਹੀਂ ਖੁੱਲਣਾ, ਇਹ ਡੇਰੇ ਕਿਉਂ ਖੁੱਲੇ ਨੇ? ਅਸੀਂ ਮੱਥਾ ਟੇਕਣ ਵਾਲੇ ਰਹਿ ਗਏ, ਵਿਚਾਰਵਾਨ ਨਾ ਬਣੇ, ਅਸੀਂ ਵਸਤੂ ਨੂੰ ਵਿਚਾਰ ਨਾ ਸਕੇ ਕਿੱਥੋਂ ਕੀ ਪਰੋਸਿਆ ਜਾ ਰਿਹਾ, ਕਿੱਥੋਂ ਕੀ ਪਰੋਸਿਆ ਜਾ ਰਿਹਾ। ਚਲੋ ਜੀ ਉੱਥੇ ਵੀ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੀ ਹੈ। ਕਾਲੇ ਧਾਗੇ ਬੰਨ ਲੈ, ਦੁਨੀਆਂ ਭਰਦੀਆਂ ਮੌਲੀਆਂ ਬੰਨ ਲਈਆਂ, ਦੁਨੀਆਂ ਭਰਦੇ ਜੰਤਰ ਮੰਤਰ ਤੰਤਰ ਸੁਣ ਲੈ। ਉਹ ਗੁਰੂ ਨਾਨਕ ਦੇ ਸਿੱਖਾ, ਮੈਂ ਆਪ ਜੀ ਨੂੰ ਤਰਲਾ ਪਾਵਾਂ, ਇੱਕ ਵਾਰ ਗੁਰੂ ਗ੍ਰੰਥ ਸਾਹਿਬ ਦਾ ਆ ਸ਼ਬਦ ਪੜ੍ਹਨ ਨਿਬੇੜਾ ਹੋ ਜਾਊਗਾ। ਸਾਚੇ ਸਾਹਿਬਾ, ਇਹਦਾ ਮਤਲਬ ਕੀ ਰਹਿ ਗਿਆ? ਜੇ ਇਸ ਸਾਹਿਬ ਨੂੰ ਛੱਡ ਕੇ ਤੁਸੀਂ ਹੋਰ ਵੀ ਕਿਸੇ ਅੱਗੇ ਹੱਥ ਅੱਡਦੇ ਹੋ ਤੇ ਇਸ ਤੁਕ ਪੜ੍ਹਨ ਦਾ ਮਤਲਬ ਕੀ ਹੈ? ਸਾਚੇ ਸਾਹਿਬਾ, ਕਰਦਾ ਤੇਰੇ ਬਿਲਕੁਲ, ਤੂੰ ਬੋਲਦਾ ਸੱਚ ਹੈ, ਮਗਰ ਕਰ ਤੂੰ ਅਜੇ ਉਹ ਕੁਝ ਰਿਹਾ ਜੋ ਝੂਠੇ ਕਰਦੇ। ਮੱਥਾ ਇੱਥੇ ਟੇਕਦਾ ਹੈ, ਮੰਗਣ ਤੂੰ ਪੁੱਤ ਕਿਸੇ ਬਾਬੇ ਕੋਲ ਜਾਂਦਾ ਹੈ,
ਨਾਲੇ ਕਿਹਾ ਸੱਚੇ ਸਾਹਿਬਾ ਕਿਆ ਨਹੀਂ ਕਰਦੇ ਰਹੇ। ਕਮਾਲ ਦੀ ਕਹਾਣੀ, ਇੱਕ ਪਾਸੇ ਆਖੀ ਜਾਣਾ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਘਰ ਪੁੱਤ ਵੀ ਹੈਗੇ ਨੇ, ਜੇ ਕਿਹਾ ਨਹੀਂ ਕਰਦਾ ਮਤਲਬ ਘਰ ਤਾਂ ਤੇਰੇ ਸਭ ਕੁਛ ਹੈ, ਇੱਥੋਂ ਪਤਾ ਲੱਗਾ ਵੀ ਇੱਥੇ ਪੁੱਤ ਵੀ ਹੈਗੇ ਆ, ਇੱਥੇ ਕਾਰੋਬਾਰ ਵੀ ਹੈਗੇ ਆ, ਇੱਥੇ ਦੇਹ ਰੋਗਤਾ ਵੀ ਹੈਗੇ ਆ, ਇੱਥੇ ਸਾਰੀ ਦੁਨੀਆਂ ਦੇ ਸੁੱਖ ਛੁਪੇ ਪਏ ਨੇ। ਇਸ ਸੁੱਖ ਦਾ ਅਰਥ ਇਹ ਬਣਦਾ ਹੈ ਵੀ ਰੱਬ ਦੇ ਘਰ 'ਚ ਸਭ ਕੁਛ ਹੈਗਾ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਇਹ ਦਿੰਦਾ ਹੈ। ਮਗਰ ਇਹਦਾ ਮਤਲਬ ਕੀ ਰਹਿ ਗਿਆ? ਸਿੱਖਾਂ ਜਦੋਂ ਗੁਰਦੁਆਰੇ ਵੀ ਆਉਣਾ ਹੈ ਤੇ ਕਿਸੇ ਦੇ ਅੱਗੇ ਹੱਥ ਵੀ ਕਿੱਡਿਆ ਹੀ, ਆ ਬਾਬਾ ਜੀ ਮੇਰਾ ਹੱਥ ਵੇਖਿਓ, ਹਾਂ ਆਹ ਅਮਰੀਕਾ ਕੈਨੇਡਾ ਦੇ ਵਿੱਚ ਜਾਣਾ, ਐਡੇ ਐਡੇ ਇਸ਼ਤਿਹਾਰ ਇੰਗਲੈਂਡ ਦੇ ਛੁਪੇ ਹੁੰਦੇ, ਇੱਥੇ ਫਲਾਣਾ ਮੀਆਂ ਜੀ ਹੈ ਜੀ, ਇੱਥੇ ਫਲਾਣਾ ਬੰਗਾਲੀ ਬਾਬਾ ਜੀ ਹੈ ਜੀ, ਉਹ ਵੇਖ ਕੇ ਹੀ ਦੱਸ ਦਿੰਦਾ ਜੀ, ਇਹ ਨਹੀਂ ਦੱਸਦਾ ਘੱਟ ਘੱਟ ਕੇ। ਬੋਲੋ ਅੰਤਰ ਕੀ, ਭਲੇ ਬੁਰੇ ਕੀ, ਮੱਥਾ ਇਹਨੂੰ ਟੇਕਣਾ ਤੇ ਹੱਥ ਕਿਸੇ ਮੀਆਂ ਨੂੰ ਵਿਖਾਉਣਾ ਹੈ, ਇਹ ਕਿੱਧਰ ਦੀ ਕਹਾਣੀ? ਮੱਥਾ ਮੇਰੇ ਸਤਿਗੁਰੂ ਅੱਗੇ ਦੇਖਦਾ ਹੈ, ਵਿਖਾਵਾ ਇਹ ਕਰਦਾ ਵੀ ਮੈਨੂੰ ਲੋਕੀ ਇਹ ਨਾ ਆਖਣ ਵੇਖੋ ਜੀ ਸਰਦਾਰ ਹੋ ਕੇ ਗੁਰਦੁਆਰੇ ਨਹੀਂ ਜਾਂਦਾ। ਗੁਰਦੁਆਰੇ ਆਣ ਕੇ ਗੁਰੂ ਦੀ ਗੱਲ ਨੂੰ ਮੰਨਣਾ ਸੀ, ਗੁਰੂ ਦੀ ਗੱਲ ਉੱਤੇ ਰਾਹ ਤੇ ਚੱਲਣਾ ਸੀ, ਫਿਰ ਭਾਵੇਂ ਆਪ ਹਮ ਚੱਲੀ ਠਾਕੁਰ ਪੈ, ਉਹਨਾਂ ਲੋਕਾਂ ਵੱਲ ਵੇਖ ਜਿਹਨਾਂ ਸੋਖੀ ਨਹੀਂ ਮੰਗੇ। ਪਰ ਆਖਿਆ ਜੋ ਤੂੰ ਕਰੇ ਕਰਾਵੇਂ ਸਵਾਮੀ ਸਾਹਿਬ ਸਲਤ ਪ੍ਰਵਾਨ, ਮੈਂ ਜਦੋਂ ਤੇਰਾ ਹੋ ਹੀ ਗਿਆ ਫਿਰ ਭਾਵੇਂ ਬੱਚਿਆਂ ਦੇ ਟੋਟੇ ਕਢਾ ਕੇ ਮੂੰਹਾਂ ਦੇ ਪਵਾਏ, ਐਡੇ ਐਡੇ ਹਾਰ ਬਣਾ ਕੇ ਗਲਾਂ ਵਿੱਚ ਪਾ ਲਏ, ਆਪਣੇ ਮਸੂਮ ਬੱਚਿਆਂ ਦੇ ਕਲੀਜੇ ਕਢਾ ਕੇ ਮੂੰਹਾਂ 'ਚ ਪਵਾ ਲਏ, ਆਪਣੀਆਂ ਖੋਪਰੀਆਂ ਲਵਾ ਲਈਆਂ, ਆਪਣੇ ਬੰਦ ਬੰਦ ਕਟਵਾ ਲਏ। ਆਖਿਆ ਨਾ ਸਾਚੀ ਪ੍ਰੀਤ ਹਮ ਤੁਮ ਸਿਓ ਜੋਰੀ ਤੁਮ ਸਿਓ ਜੋਰ, ਇੱਕ ਦਿਨ ਦੀ ਦੋਸਤੀ। ਮੱਥਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਹੱਥ ਕਿਸੇ ਪੰਡਿਤ ਅੱਗੇ। ਸਿੱਖਾ ਗੁਰੂ ਨਾਨਕ ਦੀ ਗੱਲ ਮੰਨ, ਤੇਰੇ ਘਰ 'ਚ ਸਭ ਕੁਛ ਆਊਗਾ, ਆ ਵੇਖ ਭਰੋਸਾ ਕਰ ਗੁਰੂ ਨਾਨਕ ਦੇ ਸਿੱਖ ਦੇ ਉੱਤੇ। ਜਿਹਨਾਂ ਜਿਹਨਾਂ ਨੇ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਕੀਤਾ ਹੈ ਨਾ ਮਹਾਰਾਜ ਨੇ, ਉਹਨਾਂ ਦੀਆਂ ਮੰਨੈ ਭਾਵੈ ਮੋਖ, ਮੰਨੈ ਪਰਵਾਰੈ। ਇਹਦੇ ਬਾਰੇ ਤੂੰ ਹੌਲੀ ਬੋਲਦਾ, ਬੱਚੇ ਬਚਾਉਣਾ ਨਹੀਂ ਚਾਹੁੰਦਾ ਆਪਣੇ, ਬੋਲਣਾ ਇੱਕ ਵਾਰ, ਮੰਨੈ ਪਰਵਾਰੈ। ਮੰਨਣ ਨਾਲ ਪਰਿਵਾਰ ਦਾ ਸੁਧਾਰ ਹੁੰਦਾ ਹੈ, ਬੱਚੇ ਆਖੇ ਲੱਗਦੇ ਨੇ, ਬੱਚੇ ਗੁਰਮੁਖ ਬਣਦੇ ਨੇ। ਤੂੰ ਗੁਰੂ ਦੀ ਗੱਲ ਮੰਨ, ਤੂੰ ਗੁਰੂ ਦੇ ਕਹਿਣ ਤੇ ਅੰਮ੍ਰਿਤ ਵੇਲੇ ਉੱਠ ਕੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭੜ ਕੇ ਉੱਠ, ਮਗਰ ਤੂੰ ਤੇ ਜਿਉਂ ਜਿਉਂ ਦਿਨ ਚੜ੍ਹਦਾ ਹੈ ਤੇ ਉਹ ਤੇ ਰਜਾਈ ਘੁੱਟਦਾ ਵੀ ਹੋਰ ਸੌਂਦੀਏ। ਅੰਮ੍ਰਿਤ ਵੇਲੇ ਉੱਠਣ ਦੀ ਗੁਰੂ ਗੱਲ ਕਰਦਾ ਹੀ, ਪਰ ਬਾਤੇ ਪ੍ਰਭ ਨਾਮ ਜਪ, ਗੁਰੂ ਆਵਾਜ਼ ਦਿੰਦਾ ਹੀ ਚਲਾਂਗੇ ਉੱਠ, ਨਾਮ ਜਪ ਗੁਰੂ ਆਵਾਜ਼ਾਂ ਮਾਰਦਾ ਹੀ। ਜਦੋਂ ਤੂੰ ਇਹ ਗੱਲਾਂ ਇਹਦੀਆਂ ਮੰਨ ਲਏਗਾ ਨਾ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਉੱਠ ਕੇ ਗੁਰਬਾਣੀ ਗਾਏਗਾ। ਮੈਨੂੰ ਪਤਾ ਵਾ ਤੇਰਾ ਜੀਵਨ ਕਿੰਨਾ ਬਿਜੀ ਆ, ਤੇਰੀ ਲਾਈਫ ਕਿੰਨੀ ਬਿਜੀ ਆ, ਮਗਰ ਆਪਣੇ ਗੁਰੂ ਲਈ 2.5 ਘੰਟੇ ਕੱਢ, ਘੰਟਾ ਰਾਤ ਨੂੰ ਕੱਢ, 1.5 ਘੰਟਾ ਸਵੇਰੇ ਕੱਢ, ਰਾਤ ਨੂੰ ਰਹਿ ਰਸ ਪੜ੍ਹ ਤੇ ਪੜ੍ਹ ਕੇ ਇਤਰਾ ਹੱਥ ਜੋੜਿਆ ਕਰ ਤੇ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਨੂੰ ਸਾਖਸ਼ਤ ਵੇਖ ਕੇ ਆਖਿਆ ਕਰ, ਹਰ ਕੇ ਜਨ ਸਤਿਗੁਰ ਸਤ ਪੁਰਖਾ। ਹੌਲੀ ਬੋਲਦੇ ਹੋ, ਹਰ ਕੇ ਜਨ ਸਤਿਗੁਰ ਸਤ ਪੁਰਖਾ, ਬਿਨੋ ਕਰੋ ਗੁਰ ਪਾਸ ਹਮ ਕੀਰੇ ਕਿਰਮ, ਸਤਿਗੁਰ ਸਰਣਾਈ ਕਰ ਦਇਆ ਨਾਮ ਪ੍ਰਗਾਸ, ਮੇਰੇ ਮੀਤ ਗੁਰਦੇਵ। ਮੈਨੂੰ ਕੱਲੀ ਮਾਇਆ ਹੀ ਨਾ ਦਈ, ਮੋਕੋ ਰਾਮ ਨਾਮ ਪ੍ਰਗਾਸ, ਮਾਇਆ ਦੇ ਨਾਲ ਨਾਲ ਮੈਨੂੰ ਮੋਕੋ ਰਾਮ ਨਾਮ ਪ੍ਰਗਾਸ, ਗੁਰਮਤ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ। ਸਤਿਗੁਰੂ ਜੀ ਮੈਨੂੰ ਤੇ ਮੇਰੀ ਔਲਾਦ ਨੂੰ ਨਾਮ ਵੀ ਬਖਸ਼ੀ, ਨਾਮ ਬਖਸ਼ੀ ਜਿਹਦੇ ਨਾਲ ਮਹਾਰਾਜ ਮੇਰਾ ਤੇ ਮੇਰੇ ਬੱਚਿਆਂ ਦਾ ਭਲਾ ਹੋ ਜਾਏ। ਅੱਜ ਵਾਲਾ ਬਚਨ ਮੈਂ ਇਹ ਕੀਤਾ ਹੈ, ਅਖੋ ਵਾਹਿਗੁਰੂ ਨਿਰਗੁਣ ਯਾਰ ਕਿਆਣਿਆ। ਰਾਤੀ ਕਿਹਦਾ ਇੱਕ ਪਦਾ ਵਿਚਾਰਿਆ ਸਭ ਥਾਲ, ਅਗਲਾ ਪਦਾ ਹੁਣ ਮੈਂ ਲੈ ਕੇ ਚੱਲਾਂ, ਨਿਰਗੁਣ ਯਾਰ ਕਿਆਣਿਆ ਸੋ ਪ੍ਰਭ, ਸੋ ਮਣੇ ਉਹ ਵਾਹਿਗੁਰੂ, ਸਮਾਲ ਮਣੇ ਚੇਤੇ ਕਰ, ਉਸ ਵਾਹਿਗੁਰੂ ਨੂੰ ਯਾਦ ਕਰ। ਆਖਿਆ ਜੀ ਮੈਨੂੰ ਤੇ ਭੁੱਲ ਗਿਆ, ਕਿਹੜਾ ਵਾਹਿਗੁਰੂ, ਵਾਹਿਗੁਰੂ ਕਿਹੜਾ, ਮੈਨੂੰ ਤੇ ਭੁੱਲ ਗਿਆ। ਆ ਦੁਨੀਆਂ ਭਰ ਦੇ ਦੌਲਤ ਵੇਖ ਕੇ, ਦੁਨੀਆਂ ਭਰ ਦੇ ਸੁੱਖ ਵੇਖ ਕੇ ਮੈਨੂੰ ਤੇ ਭੁੱਲ ਹੀ ਗਿਆ, ਕਿਹੜੇ ਵਾਹਿਗੁਰੂ ਦੀ ਗੱਲ ਕਰਦੇ? ਕਹਿੰਦੇ ਜਿਨ ਕੀ ਆ, ਜਿਨ ਕੀ ਆ, ਕੀ ਆਪਣੇ ਕੀਤਾ, ਜਿਹਨੇ ਤੈਨੂੰ ਪੈਦਾ ਕੀਤਾ ਹੈ ਉਸ ਵਾਹਿਗੁਰੂ ਨੂੰ ਯਾਦ ਕਰ। ਜਿਨ ਕੀ ਆ ਤਿਸ ਕੀ ਤਰਖ ਨਾਨਕ, ਜੇ ਤੂੰ ਉਹਨੂੰ ਚੇਤੇ ਕਰੇਗਾ ਨਾ, ਆਖੋ ਵਾਹਿਗੁਰੂ ਗੱਜ ਕੇ ਬੋਲਿਆ ਕਰੋ। ਜਦੋਂ ਮੈਂ ਜਾਂਦਾ ਇਹ ਨਾ ਸੋਚਦਾ ਜਾਵਾਂ ਵੀ ਮੈਂ ਮੂੰਹ ਚੋਂ ਵਾਹਿਗੁਰੂ ਨਹੀਂ ਕਢਾ ਸਕਿਆ ਉਹਨਾਂ ਦੇ, ਅਸੀਸ ਦਿਓ ਮੈਨੂੰ, ਅਸੀਸ ਦਿਓ, ਮੈਂ ਪੈਸੇ ਨਹੀਂ ਲੈਣੇ। ਫਿਰ ਮੈਨੂੰ ਵਾਰ ਵਾਰ ਇਸ ਗੱਲ ਦਾ ਵੀ ਸੂਖਮ ਹੰਕਾਰ ਆਉਂਦਾ, ਮੈਂ ਤੁਹਾਨੂੰ ਤਰਲਾ ਪਾਉਣਾ, ਹਰ ਪ੍ਰਚਾਰਕ ਨੂੰ ਇੱਕ ਅੱਖ ਨਾਲ ਨਾ ਵੇਖਿਆ ਕਰੋ,
ਵੀ ਵੇਖੋ ਜੀ ਇੰਡੀਆ ਤੋਂ ਵਿਚਾਰੇ ਆਉਂਦੇ ਹੀ ਇਸੇ ਕਰਕੇ ਤੁਹਾਡੀ ਇੱਕ ਸੋਚ ਬਣ ਗਈ ਦਾਤੇ ਕਦੀ ਮੰਨਦੇ ਨਹੀਂ ਹੁੰਦੇ ਅੱਖੋ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਦਾ ਪੁੱਤ ਜਿਹੜਾ ਹੋਵੇ ਕਦੀ ਕਿਸੇ ਦੇ ਹੱਥ ਵੱਲ ਨਹੀਂ ਵੇਖਦਾ ਇਹਦੇ ਕੋਲ ਬੜਾ ਭਰੋਸਾ ਹੈ ਬੜਾ ਭਰੋਸਾ ਹੈ ਇਹਦੀ ਇੱਕ ਅੱਖ ਚੁੱਕ ਕੇ ਵੇਖ ਲਵੇ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਦੇ ਸਤਿਗੁਰ ਤੁਸੀਂ ਕਰੋੜ ਰੁਪਈਆ ਵੀ ਮੈਨੂੰ ਦੇ ਦਿਓ ਮੈਂ ਫੇਰ ਭਿਖਾਰੀ ਰਹਿਣਾ ਹੈ ਇਹਨੇ ਮੇਰੇ ਵੱਲ ਇੱਕ ਵਾਰ ਪਿਆਰ ਨਾਲ ਵੇਖ ਲਿਆ ਤੇ ਮੈਨੂੰ ਜਿਸ ਨੂੰ ਬਖਸ਼ੇ ਨਾਨਕ ਪਾਤਸ਼ਾਹੀ ਇਹ ਪਾਤਸ਼ਾਹ ਬਣਾ ਕੇ ਰੱਖ ਦਿੰਦਾ ਜਿਹਦੇ ਵੱਲ ਇੱਕ ਵਾਰ ਪਿਆਰ ਨਾਲ ਵੇਖ ਲਿਆ ਤੁਸੀਂ ਧਿਆਨ ਦਿਓ ਅੱਜ ਜਿਹੜਾ ਪਤਾ ਮੈਂ ਵਿਚਾਰਨ ਲੱਗਾ ਜਿਨ ਕੀਆ ਤਿਸ ਜਿਹਨੇ ਤੈਨੂੰ ਪੈਦਾ ਕੀਤਾ ਉਹਨੂੰ ਚੇਤੇ ਕਰ ਨਾਨਕ ਨਿਭੀ ਨਾ ਉਹ ਤੇਰੇ ਨਾਲ ਨਿਭੂਗਾ ਅੱਜ ਵਾਲੇ ਪਦਵੇ ਸਾਹਿਬ ਕਹਿੰਦੇ ਜੈ ਪ੍ਰਸਾਦ ਧਰ ਉੱਪਰ ਸੁੱਖ ਵਸੇ ਜਿਹਨਾਂ ਜਿਹਨਾਂ ਨੂੰ ਧਰ ਸੁਖਮਨੀ ਸਾਹਿਬ ਆਉਂਦੀ ਬੋਲੋ ਨਾ ਮੈਂ ਕਰਾਂ ਕਿ ਤੁਸੀਂ ਤੇ ਸੁਖਮਨੀ ਵੀ ਪੈਸੇ ਦੇ ਕੇ ਪੜਾਉਂਦੇ ਹੋ ਤੇ ਗੁਰਦੁਆਰੇ ਵਾਲਿਆਂ ਨੇ ਬੋਰਡ ਲਾਤੇ ਸੁਖਮਨੀ ਸਾਹਿਬ ਪੜਾਉਂਦੇ ਇੰਨੇ ਪੈਸੇ ਪਾਠ ਕਰਾਉਂਦੇ ਇੰਨੇ ਪੈਸੇ ਇਹ ਮੰਡੀ ਸੀ ਇਹ ਕੋਈ ਵਪਾਰ ਸੀ ਜਿਹੜਾ ਇੰਨੇ ਪੈਸੇ ਦੇ ਕੇ ਸੁਖਮਨੀ ਸਾਹਿਬ ਪੜਾ ਲਓ ਜੀ ਘਰ ਖੜ ਕੇ ਭਾਈ ਸਾਹਿਬ ਨੂੰ ਅਸੀਂ ਭੇਜ ਦਿਆਂਗੇ ਇੰਨੇ ਦੀ ਸੀਤ ਕਟਾਇਓ ਇੰਨੀ ਗੁਰਦੁਆਰੇ ਲਈ ਇੰਨੀ ਭਾਈ ਸਾਹਿਬ ਲਈ ਉਹ ਸੱਜਣੋ ਕਦੀ ਪੈਸਿਆਂ ਨਾਲ ਬਾਣੀ ਨਹੀਂ ਪੜੀ ਜਾਂਦੀ ਜਿਨ ਪ੍ਰੇਮ ਕੀਓ ਇਹ ਬਾਣੀ ਤੁਸੀਂ ਪ੍ਰੇਮ ਨਾਲ ਇੱਕ ਸੁਖਮਨੀ ਸਾਹਿਬ ਦਾ ਪੂਰਾ ਪਾਠ ਨਾ ਕਰੋ ਇੱਕ ਪਦਾ ਹੀ ਰੋਜ਼ ਪੜੋ ਤੇ ਉਸ ਪਦੇ ਨੂੰ ਆਪਣੀ ਜ਼ਿੰਦਗੀ 'ਚ ਕਮਾਓ ਇਹ ਮਨੁੱਖਾ ਜਨਮ ਵਾਰ ਵਾਰ ਨਹੀਂ ਮਿਲਣਾ ਜਿਹੜਾ ਅੱਜ ਮਿਲ ਗਿਆ ਇੱਕ ਵਾਰ ਹੱਥੋਂ ਛੁਟਕ ਗਿਆ ਤੇ ਕਰੋੜ ਵਾਰ ਤਰਲੇ ਪਾਇਓ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਬੰਦਾ ਇੱਕ ਗੱਡੀ ਖੜ ਕੇ ਜਾ ਕੇ ਤੋੜ ਦਿੰਦਾ ਅਗਲੀ ਵਾਰ ਬਾਪੂ ਨੂੰ ਕਹਿੰਦਾ ਮੈਨੂੰ ਗੱਡੀ ਲੈ ਦੇ ਉਹ ਕਹਿੰਦਾ ਨਾ ਪੁੱਤ ਤੂੰ ਤੇ ਬਹੁਤ ਲੰਘਾਣੇ ਤੈਨੂੰ ਤੇ ਕੱਲ ਇੰਨੀ ਵੀ BMW ਗੱਡੀ ਲੈ ਕੇ ਦਿੱਤੀ ਤੇ ਥਰਡ ਕਰਦੀ ਮਾਰ ਕੇ ਭੰਨ ਲਿਆ ਕਿਸੇ ਕੰਮ ਵੀ ਨਹੀਂ ਤੂੰ ਤੇ ਉੱਤੇ ਕੋਈ ਸਫ਼ਰ ਕੀਤਾ ਹੀ ਨਹੀਂ ਹੁਣ ਤੈਨੂੰ ਗੱਡੀ ਨਹੀਂ ਮਿਲਣੀ ਇਸੇ ਤਰ੍ਹਾਂ ਗੁਰਸਿੱਖੋ ਜਿਹੜਾ ਬੰਦਾ ਰੱਬ ਦਾ ਨਾਮ ਨਹੀਂ ਜਪੂਗਾ ਉਹਨੂੰ ਰੱਬ ਦੁਬਾਰਾ ਮਨੁੱਖਾ ਜਨਮ ਨਹੀਂ ਦਊਗਾ ਐਵੇਂ ਕਿਤੇ ਚੱਕਰ ਤੇ ਨਾ ਪੈ ਦਿਓ ਵੀ ਪੈਸੇ ਦੇ ਕੇ ਅਗਲੀ ਵਾਰ ਫੇਰ ਲੈ ਲਾਂਗੇ ਨਹੀਂ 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 ਜੈ ਪ੍ਰਸਾਦ ਧਰ ਉੱਪਰ ਧਰਮ ਨੇ ਧਰਤੀ ਅੱਜ ਜਦੋਂ ਮੈਂ ਕੱਲ੍ਹ ਦਾ ਉਤਰਿਆ ਮੈਂ ਵੇਖ ਲਿਆ ਤੁਹਾਡੀਆਂ ਸੜਕਾਂ ਬੜੀਆਂ ਇੰਡੀਆ ਨਾਲੋਂ ਸਾਫ਼ ਨੇ ਚਾਰ ਚੁਫੇਰੇ ਦਰਖਤ ਲੱਗੇ ਨੇ ਸੋਹਣੇ ਘਰ ਨੇ ਸੋਹਣੇ ਮਕਾਨ ਨੇ ਸੋਹਣੇ ਸਟੋਰ ਨੇ ਇਹਦੇ ਵਿੱਚ ਤੁਸੀਂ ਰਹਿ ਰਹੇ ਨਾ ਤੇ ਮੇਰਾ ਗੁਰੂ ਅੱਜ ਤੁਹਾਨੂੰ ਚੇਤਾ ਕਰਾਉਂਦਾ ਹੈ ਇਹ ਤੁਸੀਂ ਨਹੀਂ ਆਏ ਤੁਹਾਨੂੰ ਕਿਸੇ ਨੇ ਲਿਆਂਦਾ ਹੈ ਜੈ ਪ੍ਰਸਾਦ ਪ੍ਰਸਾਦ ਬਣੇ ਬੋਲੋ ਸਾਰੇ ਹੌਲੀ ਬੋਲਦੇ ਪ੍ਰਸਾਦ ਉਹ ਨਹੀਂ ਜਿਹੜਾ ਕਰਿਆ ਪ੍ਰਸ਼ਾਦ ਪ੍ਰਸਾਦ ਬਣੇ ਕਿਰਪਾ ਪ੍ਰਸਾਦ ਬਣੇ ਜੀ ਹੁਣ ਤੇ ਬੋਲੋ ਸਾਰੇ ਜਿਹਦੀ ਕਿਰਪਾ ਨਾਲ ਧਰ ਉੱਪਰ ਧਰਮ ਨੇ ਧਰਤੀ ਇਸ ਇੰਗਲੈਂਡ ਦੀ ਧਰਤੀ ਤੇ ਸੁੱਖ ਵਸੇ ਜਿਹਦੀ ਕਿਰਪਾ ਨਾਲ ਤੂੰ ਇਸ ਧਰਤੀ ਤੇ ਸੁਖੀ ਵਸ ਰਿਹਾ ਹੈ ਸੁੱਤ ਭਰਾਤ ਮੀਤ ਬੰਤਾ ਇਹ ਰਿਸ਼ਤੇਦਾਰ ਦੱਸੇ ਸੁੱਤ ਭਰਾਤ ਮੀਤ ਬੰਤਾ ਬਣੇ ਔਰਤ ਸੰਗ ਹੱਸੇ ਸੰਗ ਹੱਸੇ ਸੰਗ ਹੱਸਣ ਦੇ ਆਪਣੇ ਪੁੱਤਰ ਨੂੰ ਵੇਖ ਕੇ ਹੱਸਦਾ ਹੈ ਆਪਣੇ ਮਿੱਤਰਾਂ ਨਾਲ ਹੱਸਦਾ ਹੈ ਆਪਣੀ ਔਰਤ ਨਾਲ ਵੇਖ ਕੇ ਦੋ ਪੜੀਆਂ ਕਿਤੇ ਘਰ ਫੁਰਸਦੀਆਂ ਸੋਫੇ ਤੇ ਬਹਿ ਕੇ ਹੱਸਦੇ ਹੋ ਇਹਦੀ ਕਿਰਪਾ ਕਰਕੇ ਹੱਸਦੇ ਹੋ ਜਿਹਨਾਂ ਤੋਂ ਜਰਾ ਕੁ ਕਿਰਪਾ ਪਰੇ ਹੋਈ ਚੰਗੇ ਭਲੇ ਘਰਾਂ ਚ ਕਲੇਸ਼ ਪੈ ਗਏ ਅੱਖ ਵਾਹਿਗੁਰੂ ਗੱਜ ਕੇ ਬੋਲੋ ਨਾ ਘਰ ਵਾਲੀ ਕਿਤੇ ਰਹਿ ਗਈ ਘਰ ਵਾਲਾ ਕਿਤੇ ਚਲ ਗਿਆ ਪੁੱਤਰ ਕਿਤੇ ਚਲ ਗਿਆ ਪਿਓ ਕਿਤੇ ਚਲ ਗਿਆ ਮਿੱਤਰ ਕਿਤੇ ਚਲੇ ਗਏ ਮਿੱਤਰ ਕਿਤੇ ਚਲੇ ਗਏ ਜੇ ਇਹ ਸੁੱਖ ਤੈਨੂੰ ਰੱਬ ਨੇ ਬਖਸ਼ਿਆ ਹੈ ਨਾ ਚਿਲ ਕੀਆ ਤਿਸ ਜਿਹਨੇ ਮਾਹੌਲ ਬਣਾਇਆ ਉਹਨੂੰ ਚੇਤੇ ਕਰ ਸਮਝ ਰਹੇ ਹੋ ਕਿ ਜਿਹਨੇ ਇਹ ਮਾਹੌਲ ਬਣਾਇਆ ਉਹਨੂੰ ਜਿਹਦੀ ਕਿਰਪਾ ਨਾਲ ਸੁੱਤ ਪ੍ਰਾਤ ਮੀਤ ਬੰਤਾ ਸੰਗ ਹੱਸੇ ਜੈ ਪ੍ਰਸ਼ਾਦ ਪੀਵੇ ਸ਼ੀਤਲ ਜਾ ਕੇ ਬਿਹਾਰ ਚ ਵੇਖ ਮੈਂ ਇੰਡੀਆ ਤੋਂ ਆਇਆ ਤੁਸੀਂ ਵੀ ਇੰਡੀਆ ਤੋਂ ਆਏ ਆ ਬਿਹਾਰ ਦਾ ਇੱਕ ਏਰੀਆ ਸਮਸਤੀਪੁਰ ਉੱਥੇ ਲੋਕਾਂ ਕੋਲ ਪਾਣੀ ਪੀਣ ਨੂੰ ਨਹੀਂ ਹੈਗਾ ਨਾਲੇ ਦਾ ਪਾਣੀ ਪੀਂਦੇ ਤੈਨੂੰ ਰੱਬ ਨੇ ਸੋਹਣੀਆਂ ਟੂਟੀਆਂ 'ਚ ਪਾਣੀ ਦਿੱਤਾ ਕਦੀ ਉਹਦਾ ਯਾਦ ਕੀਤਾ ਹੀ ਉਹਨੂੰ ਚੇਤੇ ਰੱਖਿਆ ਹੀ ਵੀ ਅੱਜ ਇਹਨੇ ਚੁੱਕ ਕੇ ਨਰਕ ਵਰਗੀ ਜ਼ਿੰਦਗੀ 'ਚੋਂ ਐਡੇ ਐਡੇ ਸੋਹਣੇ ਘਰਾਂ ਐਡੇ ਸੋਹਣੇ ਲਾ ਐਂਡ ਆਰਡਰ ਵਿੱਚ ਮੇਰੀ ਜ਼ਿੰਦਗੀ ਬਤੀਤ ਕਰਾਉਣ ਨੂੰ ਲੈਂਦੀ ਹੈ ਮੈਂ ਉਹਨੂੰ ਕਦੀ ਯਾਦ ਕੀਤਾ ਹੈ ਤੂੰ ਸਮਝਦਾ ਮੈਂ ਆਖੋ ਵਾਹਿਗੁਰੂ ਨਾ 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 ਤੂੰ ਆਉਣਾ ਹੁੰਦਾ ਤੇ ਕਦੀ ਨਾ ਉਹਨੂੰ ਇਹਨੇ ਲਿਆਂਦਾ ਮਾਲਕ ਨੇ ਆਖੋ ਵਾਹਿਗੁਰੂ ਨਾਲੇ ਦਾ ਪਾਣੀ ਪੀਓ ਜਿਹੜਾ ਧਿਆਨ ਦਿਓ ਲਕਸ਼ ਦਾ ਕਰੋ ਨਾਲੇ ਦਾ ਪਾਣੀ ਪੀਂਦੇ ਤੇ ਰੋਟੀ ਨਹੀਂ ਮਿਲਦੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਜੁਰੀ 'ਚ ਕਹਿੰਦਾ ਨੈੱਟ ਤੇ ਪੜ੍ਹ ਕੇ ਵੇਖ ਲਓ ਪਾਇਆ ਕਿਸੇ ਨੇ ਨੈੱਟ ਤੇ ਰੋਟੀ ਨਹੀਂ ਮਿਲਦੀ ਚੂਹੇ ਖਾਂਦੇ ਚੂਹੇ ਕਿੰਨਾ ਇੱਕ ਸ਼ਬਦ ਇਸ ਤਰ੍ਹਾਂ ਦਾ ਵੀ ਹੇਠ ਵਾਲਾ ਇਸ ਤਰ੍ਹਾਂ ਦਾ ਲੱਗਦਾ ਵੀ ਨਫ਼ਰਤ ਵਾਲਾ ਸ਼ਬਦ ਆ ਮਗਰ ਉਹ ਲੋਕੀ ਕੀ ਕਰਨ ਚੂਹੇ ਫਰਾਈ ਕਰਕੇ ਖਾਂਦੇ ਰੋਟੀ ਨਹੀਂ ਹੈਗੀ ਜੇ ਤੈਨੂੰ ਰੱਬ ਨੇ ਰੋਟੀ ਜੇ ਪ੍ਰਸਾਦ ਪੀਵੇਂ ਸ਼ੀਤਲ ਸੁਖਦਾਈ ਪਵਨ
ਭਾਵਕ ਕਮਲਾ ਇੰਨੀ ਸਾਫ਼ ਸੁਥਰੀ ਹਵਾ, ਇੰਨੇ ਸਾਫ਼ ਸੁਥਰੇ ਅੱਗ ਦੇ ਗੈਸ ਦੇ ਚੁੱਲ੍ਹੇ, ਇੰਨੇ ਤੈਨੂੰ ਪਾਣੀ ਪਵਿੱਤਰ ਦਿੱਤਾ, ਅਜੇ ਅਕਿਰਤ ਘਣਾ ਕਿੰਨਾ ਮੈਨੂੰ ਰੱਬ ਨੇ ਦਿੱਤਾ ਹੀ ਕੁਛ ਨਹੀਂ, ਐਡਾ ਅਕਿਰਤ ਘਣਾ, ਇੰਨਾ ਰੱਬ ਤੋਂ ਬੇਮੁੱਖ ਹੋ ਗਏ। ਰੱਬ ਨੂੰ ਯਾਦ ਕਰ, ਜੇ ਪ੍ਰਸਾਦ ਪੀਵੇ ਸ਼ੀਤਲ ਗਲਾ ਸੁਖਦਾਈ ਪਵਨ ਭਾਵਕ, ਭਾਵਕੇ ਦੇ ਅੱਗ ਨੂੰ ਅਮੁੱਲਾ ਪਾਣੀ ਮੁੱਲ ਲੈ ਲਾ ਆਖੋ ਵਾਹਿਗੁਰੂ। ਜੇ ਰੱਬ ਮੀਂਹ ਨਾ ਪਾਵੇ ਕਿੱਥੋਂ ਲਏਗਾ ਪਾਣੀ, ਇਹ ਤਾਂ ਪਾਣੀ ਤੇ ਪਰਮੇਸ਼ਰ ਨੇ ਪੈਦਾ ਕੀਤਾ ਹੈ। ਤੂੰ ਕਿੰਨੇ ਇਹਨੂੰ ਜੀ ਆਕਸੀਜਨ ਲਾਉਣੀ ਪੈਣੀ, ਆਖੋ ਵਾਹਿਗੁਰੂ। ਆਪਾਂ ਕਹਿੰਦੇ ਵੀ ਕਿਸ ਬੰਦੇ ਨੂੰ ਕੀ ਲਾਉਣੀ ਪੈਣੀ, ਆਕਸੀਜਨ ਲਾਉਣੀ ਪੈਣੀ, ਤੇ ਉਹਦੇ ਤੇਰੇ ਕੋਲ ਡਾਕਟਰ ਪੈਸੇ ਮੰਗਦੇ। ਆਹ ਜਦੋਂ ਤੋਂ ਤੂੰ ਜੰਮਿਆ ਆਕਸੀਜਨ ਤੂੰ ਸਾਹ ਲੈ ਰਿਹਾ, ਇਹਦੇ ਕੋਲ ਪੈਸੇ ਦਿੱਤੇ ਹੀ, ਆਖਦੇ ਰਹੋ ਨਾ ਆਖੋ ਵਾਹਿਗੁਰੂ। ਮੈਂ ਕੀ ਕਹਿ ਰਿਹਾ, ਆਹ ਜਿਹੜੀ ਉਦੋਂ ਦੀ ਆਕਸੀਜਨ ਦੇਈ ਹੋ, ਇਹਦੇ ਕੋਈ ਪੈਸੇ ਦਿੱਤੇ ਹੀ, ਆਕਸੀਜਨ ਦਿੱਤੀ। ਜੈ ਪ੍ਰਸਾਦ ਪਵਨ ਭਾਵਕ ਅਮੁੱਲਾ, ਸਾਰਾ ਕੁਛ ਤੈਨੂੰ ਦਿੱਤਾ। ਜੈ ਪ੍ਰਸਾਦ ਆ ਜਿੰਨਾ ਗੁਰ ਤੈਨੂੰ ਗੁਰੂ ਨਾਨਕ ਨੇ ਦਿੱਤਾ, ਜੈ ਪ੍ਰਸਾਦ ਭੋਗੇ ਸਭ ਰਸਾ। ਜੂਸ ਪੀਣਾ ਇੱਕ ਨਹੀਂ, ਇਹ ਕਿੰਨੇ ਦਿੱਤਾ ਤੈਨੂੰ? ਉਹਨਾਂ ਲੋਕਾਂ ਨੂੰ ਕੁਝ ਜਿਹਨਾਂ ਜੂਸ ਕਦੀ ਵੇਖਿਆ ਹੀ ਨਹੀਂ, ਉਹਨਾਂ ਲੋਕਾਂ ਨੂੰ ਕੁਝ ਜਿਹਨਾਂ ਕਦੀ ਦੁੱਧ ਦਾ ਮੂੰਹ ਹੀ ਨਹੀਂ ਵੇਖਿਆ। ਗਰੀਬ ਦੇ ਬੱਚੇ ਨੇ ਕਦੀ ਇੱਕ ਲੀਟਰ ਦੁੱਧ ਨਹੀਂ ਵੇਖਿਆ, ਤੇਰੀਆਂ ਫਰਿੱਜਾਂ ਭਰੀਆਂ, ਕਦੀ ਰੱਬ ਨੂੰ ਯਾਦ ਕੀਤਾ ਹੀ? ਰੱਬ ਨੂੰ ਯਾਦ ਕਰ, ਜੇ ਮੈਂ ਥੋੜਾ ਜਿਹਾ ਤੈਨੂੰ ਚੇਤਾ ਕਰਾ ਸਕਿਆ ਨਾ, ਤੇ ਮੈਨੂੰ ਖੁਸ਼ ਕਰ ਦੇ ਇੱਕ ਵਾਰ ਬੋਲ। ਵਾਹਿਗੁਰੂ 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 ਕਰਾਉਣਾ ਸੀ। ਵਾਹਿਗੁਰੂ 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 ਬੋਲਦੇ ਬੋਲਦੇ ਸਾਰੇ ਬੋਲੋ ਵਾਹਿਗੁਰੂ, ਖੁਸ਼ੀ ਦੇ ਕੇ ਭੇਜੋ ਸਿਰ ਨੂੰ। ਵਾਹਿਗੁਰੂ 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 ਆਪੋ ਸਤਨਾਮ ਸ੍ਰੀ। ਇੰਡੀਆ ਦੇ ਵਿੱਚ ਇੱਕ ਬਿਮਾਰੀ ਹੈ ਪੋਲੀਓ, ਕਹਿੰਦੇ ਉਹਨੂੰ ਪੋਲੀਓ, ਕੀ ਕਹਿੰਦੇ ਜੀ? ਪੋਲੀਓ। ਤੇ ਜਿਹੜੇ ਡਾਕਟਰਾਂ ਨੂੰ ਨਾ, ਜਿਹੜੇ ਵਿਦਿਆਰਥੀਆਂ ਨੂੰ ਡਾਕਟਰਾਂ ਨੂੰ ਪੋਲੀਓ ਦੇ ਬੂੰਦਾ ਪਿਆਉਣ ਭੇਜਦੇ ਨੇ, ਉਹਨਾਂ ਦੀ ਕਮਿਸ਼ਨ ਹੁੰਦੀ ਹੈ ਵੀ ਤੁਸੀਂ ਇੰਨਿਆਂ ਦਾ ਰਿਕਾਰਡ ਬਣਾ ਕੇ ਲਿਆ ਵੀ ਇੰਨਿਆਂ ਲੋਕਾਂ ਦੇ ਮੂੰਹ 'ਚ ਪੋਲੀਓ ਦੀਆਂ ਬੂੰਦਾ ਪਾ ਕੇ ਆਏ, ਤੇ ਇੰਨਿਆਂ ਨੂੰ ਬਿਮਾਰੀ ਤੋਂ। ਮੇਰੀ ਵੀ ਗੁਰੂ ਗੋਬਿੰਦ ਸਿੰਘ ਨਾਲ ਕਮਿਸ਼ਨ ਹੈ, ਮੇਰਾ ਸਤਿਗੁਰੂ ਮੈਨੂੰ ਖੁਸ਼ੀਆਂ ਬਖਸ਼ੂਗਾ ਜੇ ਮੈਂ ਇੰਗਲੈਂਡ ਤੋਂ ਜਾ ਕੇ ਆਖਾਂ ਸਤਿਗੁਰੂ ਇੰਨਿਆਂ ਪ੍ਰਾਣੀਆਂ ਨੂੰ ਮੈਂ ਨਾਮ ਜਪਾ ਗਿਆ, ਹੋਰ ਕੋਈ ਨਹੀਂ। ਆਖੋ ਵਾਹਿਗੁਰੂ। ਜਿਹੜੇ ਨਹੀਂ ਸੀ ਬੋਲਦੇ, ਜਿਹਨਾਂ ਨੂੰ ਬੋਲਣਾ ਵੀ ਭਾਰ ਲੱਗਦਾ ਸੀ, ਉਹਨਾਂ ਵੀ ਬੋਲਿਆ ਵਾ ਵਾਹਿਗੁਰੂ। ਸੱਚ ਜਾਣਿਓ ਮੇਰੇ ਗੁਰੂ ਕੋਲ ਵੈਗਟ ਪਹਿਲੋਂ ਪਹੁੰਚ ਗਿਆ, ਮੈਂ ਨਹੀਂ ਖੜਨਾ। ਜਿੰਨਿਆਂ ਨੇ ਤੁਸੀਂ ਵਾਹਿਗੁਰੂ ਕਿਹਾ ਤੁਹਾਡਾ ਭਲਾ ਹੋ ਜਾਣਾ ਹੈ, ਤੇ ਤੁਸੀਂ ਖੇਤੀ ਜੇ ਮੇਰੇ ਪਰਮੇਸ਼ਵਰ ਦੀ। ਆਖੋ ਵਾਹਿਗੁਰੂ। ਤਿੰਨ ਤਰ੍ਹਾਂ ਦਾ ਕਰਜ਼ਾ ਗੁਰਬਾਣੀ 'ਚ ਲਿਖਿਆ, ਪਹਿਲਾ ਕਰਜ਼ਾ ਮਾਂ ਪਿਓ ਦਾ ਹੈ, ਕਾਹਦਾ ਜੀ? ਫਿਰ ਹੌਲੀ ਬੋਲ ਗਏ, ਪਹਿਲਾ ਕਰਜ਼ਾ ਕਿਹਦਾ ਦੇਣਾ ਜੀਵ ਨੇ? ਕਰਜ਼ਾ ਮਾਂ ਪਿਓ ਦਾ ਵੀ ਇਹ ਨਹੀਂ ਅਜੇ ਲੱਥਾ, ਮਾਂ ਪਿਓ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੰਦੇ ਅਸੀਂ ਸੇਵਾ ਕਰਨ ਦੀ ਜਗ੍ਹਾ ਤੇ। ਮਾਂ ਪਿਓ ਦੀ ਕੀ ਸੇਵਾ ਕੀ ਕਰਨੀ ਹੈ? ਜਿਹੜੇ ਮਾਂ ਪਿਓ ਨੇ ਆਪਣੀਆਂ ਜਵਾਨੀਆਂ ਘੋਲ ਕੇ ਦੁੱਧ ਰਾਹੀਂ ਅੰਦਰ ਪਿਆਤੀਆਂ, ਜਿਹੜੇ ਪਿਓ ਨੇ ਪਸੀਨਾ ਵਗਾ ਕੇ ਮੈਨੂੰ ਰੋਟੀ ਪਕਾ ਕੇ ਕਮਾ ਕੇ ਵੱਡਾ ਕੀਤਾ, ਇੱਕ ਦਿਨ ਐਸਾ ਆਇਆ ਮੈਂ ਕਿਹਾ ਬਾਪੂ ਜੀ ਤੁਹਾਡੇ ਘਰ ਨਾ ਮੇਰੇ ਘਰ 'ਚ ਕਲੇਸ਼ ਪੈਂਦਾ, ਤੁਸੀਂ ਚੱਲ ਜਾਓ। ਮੈਂ ਘਰੋਂ ਕੱਢਤਾ, ਨਾ ਮਾਂ ਪਿਓ ਦਾ ਕਰਜ਼ਾ ਲੱਥਾ, ਇੱਕ ਗੁਰੂ ਦਾ ਕਰਜ਼ਾ, ਇੱਕ ਕਰਜ਼ਾ ਹੈ ਗੁਰੂ ਦਾ ਕਰਜ਼ਾ। ਗੁਰੂ ਦਾ ਕਰਜ਼ਾ ਇਸ ਤਰ੍ਹਾਂ ਲੱਗਦਾ ਹੈ ਜੇ ਆਪਣਾ ਸਿਰ ਦੇ ਕੇ ਅੰਮ੍ਰਿਤ ਦੀ ਦਾਤ ਲੈ ਲਈਏ ਨਾ, ਤੇ ਜਿਹੜੇ ਗੁਰੂ ਨੇ ਤੁਹਾਨੂੰ ਨਾਮ ਦਿੱਤਾ ਉਹਦਾ ਕਰਜ਼ਾ ਲੱਥ ਗਿਆ। ਅਮਰ ਛਕਣ ਤੋਂ ਬਾਅਦ ਆਪਣੀ ਕਮਾਈ ਦਾ ਇੱਕ ਇੱਕ ਪੈਸਾ ਦਸਵੰਧ ਕੱਢੀਏ। ਆਖੋ ਵਾਹਿਗੁਰੂ। ਜੇ 10 ਪਾਉਂਡ ਕਮਾਏ ਨੇ ਤੇ ਇੱਕ ਪੈਸਾ ਗਰੀਬਾਂ ਲਈ ਰੱਖੀਏ, ਬਾਬਿਆਂ ਲਈ ਨਹੀਂ, ਕਿਹਨਾਂ ਲਈ? ਬੋਲ ਬੋਲੋ, ਮੈਂ ਕੀ ਆਖਿਆ? ਕਿਹਨਾਂ ਲਈ ਨਹੀਂ ਆਖਿਆ? ਮਗਰ ਤੁਹਾਡਾ ਸਾਰਾ ਇਸ ਕੌਮ ਦਾ ਦਸਵੰਧ ਸਾਧਾਂ ਦੇ ਮੂੰਹ 'ਚ ਜਾ ਰਿਹਾ। ਇਹਦੇ ਵੱਡੇ ਡੇਰੇ ਵਾਲਿਆਂ ਦੇ ਤੁਸੀਂ ਪੈਸੇ ਭੇਜ ਰਹੇ ਹੋ, ਉੱਥੋਂ ਵੀ ਤੁਹਾਡੀ ਹੋਮੇ ਵੱਧ ਰਹੀ। ਮੈਂ ਫਲਾਣੇ ਬਾਬੇ ਨੂੰ ਜਾਣਦਾ, ਉਹ ਗੁਰੂ ਨਾਨਕ ਦਾ ਸਿੱਖ, ਆਪਣੀ ਕਮਾਈ ਦਾ ਦਸਵੰਧ ਕੱਢ ਕੇ ਲੋੜਵੰਦ ਦੇ ਮੂੰਹ 'ਚ ਪਾ। ਗੁਰੂ ਦਾ ਮੂੰਹ, ਗਰੀਬ ਦਾ ਮੂੰਹ, ਗੁਰੂ ਦੀ ਗੋਲਕੀ ਸੋਡਾ। ਲੋੜਵੰਦ ਦਾ ਮੂੰਹ ਆ ਨਾ ਜਿਹੜਾ, ਉਹ ਗੁਰੂ ਨਾਨਕ ਦੀ ਗੋਲਕੀ। ਕਿਸੇ ਜਿਹਨੂੰ ਦਵਾਈ ਲਈ ਪੈਸੇ ਨਹੀਂ ਹੈਗੇ ਉਹਨੂੰ ਪੈਸੇ ਦੇ, ਦਵਾਈ ਲੈ ਦੇ। ਜਿਹਦੀ ਧੀ ਵਿਆਹੁਣ ਵਾਲੀ ਆ, ਖੁਦ ਕਿਸੇ ਦੇ ਹੱਥ ਨਹੀਂ ਵੀ ਮੇਰੇ ਹੱਥ ਨਹੀਂ, ਤੂੰ ਪਰਮਜੀਤ ਸਿੰਘ ਨੂੰ ਨਾ ਦੇ ਵੀ ਉੱਥੇ ਕੋਈ ਕੁੜੀ ਵਿਆਹ ਦਿਓ। ਜੇ ਤੂੰ 500 ਦਏਗਾ ਨਾ ਤੇ ਮੈਂ ਵਿੱਚੋਂ 400 ਖਰਚਣਾ ਹੀ, 100 ਖਾ ਜਾਣਾ ਹੀ। ਤੂੰ ਖੁਦ ਪਾ ਕੇ ਆ ਉੱਥੇ ਜਾ ਕੇ, ਤੂੰ ਦੇ ਖੁਦ ਉਹਨਾਂ ਤੱਕ ਜਾ ਕੇ, ਗਰੀਬਾਂ ਤੱਕ ਪਹੁੰਚ, ਗਰੀਬਾਂ ਨੂੰ ਪਿਆ।
ਗਰੀਬਾਂ ਨੇ ਡੋਜ ਪਿਆ ਤੂੰ ਆਖੋ ਵਾਹਿਗੁਰੂ ਤੇ ਮੈਂ ਵਚਨ ਕਰਨ ਲੱਗਾ। ਤੀਸਰਾ ਕਰਜ਼ਾ ਜਿਹੜਾ ਹੈ ਨਾ ਉਹ ਆਹ ਜਿਹੜਾ ਮੈਂ ਹੁਣ ਗੱਲ ਕਰਦਾ ਸਾਂ, ਇੱਕ ਮਾਂ ਪਿਓ ਦਾ, ਦੂਸਰਾ ਗੁਰੂ ਦਾ ਤੇ ਤੀਸਰਾ ਪਰਮੇਸ਼ਰ ਦਾ। ਤੀਸਰਾ ਮਹਾਰਾਜ ਜੀ ਮਾਂ ਪਿਓ ਦਾ ਕਰਜ਼ਾ ਚੰਗੇ ਕੰਮ ਕਰੀਏ ਤੇ ਲੱਥਦਾ ਹੈ, ਗੁਰੂ ਦਾ ਕਰਜ਼ਾ ਦਸਵੰਧ ਦਿੱਤਿਆਂ ਦੇ ਸਿਰ ਦਿੱਤਿਆਂ ਲੱਥਦਾ, ਪਰਮੇਸ਼ਰ ਦਾ ਕਰਜ਼ਾ, ਪਰਮੇਸ਼ਰ ਦਾ ਕਰਜ਼ਾ ਇੱਧਰ ਲੱਥਦਾ, ਆਪ ਜਪੋ ਤੇ ਅਵਰਾ ਇੱਧਰਾਂ ਰੱਬ ਦਾ ਕਰਜ਼ਾ, ਕਿਉਂਕਿ ਰੱਬ ਦੀਆਂ ਆ ਸਾਰੀਆਂ ਮੇਰੀਆਂ ਧੀਆਂ ਵੀ ਰੱਬ ਦੀਆਂ ਧੀਆਂ ਨੇ, ਆ ਜਿੰਨੇ ਨੇ ਰੱਬ ਦੇ ਬੈਠੇ ਨੇ। ਤੇ ਜੇ ਕਿਸੇ ਪਿਓ ਦੇ ਪੁੱਤ ਨੂੰ ਬਿਮਾਰੀ ਵੱਲੋਂ ਕੱਢ ਕੇ ਸੱਜੇ ਪਾਸੇ ਲਾ ਦੀਏ ਤੇ ਜਿਹਦਾ ਪੁੱਤ ਹੋਵੇ ਨਾ ਉਹ ਪਿਓ ਅਸੀਸਾਂ ਦਿੰਦਾ ਹੈ, ਰੱਬ ਅਸੀਸਾਂ ਦਿੰਦਾ ਹੈ ਜਿਹੜਾ ਬੰਦਾ ਭੁੱਲਿਆ ਭਟਕਿਆਂ ਨੂੰ ਵਾਹਿਗੁਰੂ ਦਾ ਨਾਮ ਜਪਾਉਂਦਾ ਹੈ। ਹੱਥ ਜੁੜ ਕੇ ਬੇਨਤੀ, ਜੈ ਪ੍ਰਸਾਦ ਭੋਗੇ ਸਭ ਰਸ, ਜਿਹਦੀ ਕਿਰਪਾ ਨਾਲ ਇਹ ਜੂਸ ਪੀ ਰਹੇ, ਦੁੱਧ ਪੀ ਰਹੇ, ਇਹ ਸਾਰੇ ਰਸ ਭੋਗ ਰਹੇ, ਸੁੱਤ ਪ੍ਰੀਤ ਭਰਾਤ ਸੰਘ ਹੱਸੇ ਸਾਰੀ ਜਿਹਦੀਆਂ ਤੂੰ ਸਾਰੇ ਰਸ ਭੋਗ ਰਿਹਾ, ਸਗਲ ਸਮੱਗਰੀ ਸੰਗ ਸਾਥ ਬੱਸਾ, ਤੇਰੇ ਬੂਹੇ ਅੱਗੇ ਕਾਰ ਨਾ ਖਲੋਤੀ ਹੋਵੇ ਤੇ ਤੂੰ ਅਧੂਰਾ ਸਮਝਦਾ ਆਪਣੇ ਆਪ ਨੂੰ, ਤੈਨੂੰ ਕਾਰ ਦਿੱਤੀ, ਜੇ ਤੈਨੂੰ ਸੋਫਾ ਨਾ ਤੇਰੇ ਘਰ 'ਚ ਹੋਵੇ ਤੇ ਤੂੰ ਆਪਣੇ ਆਪ ਨੂੰ ਅਧੂਰਾ ਸਮਝਦਾ ਹੈ, ਸਗਲ ਸਮੱਗਰੀ ਸੰਗ ਸਾਥ ਬੱਸਾ, ਸੋਫੇ ਰੱਖੇ, ਫਰਿੱਜਾਂ ਰੱਖੀਆਂ, ਪਰਦੇ ਲਾਏ, ਕਿ ਸਾਰੀ ਸਮੱਗਰੀ ਤੈਨੂੰ ਰੱਬ ਜਿਸ ਨੇ ਦਿੱਤੀ ਆ ਉਹਨੂੰ ਚੇਤੇ ਕਰ, ਜੈ ਪ੍ਰਸਾਦ ਇਹ ਸਾਰਾ ਕੁਝ ਤੂੰ ਭੋਗਣ ਡਿਆ। ਅੱਗੇ ਜਾ ਕੇ ਕਹਿੰਦੇ ਦੀਨੇ ਹਸਤ, ਆਹ ਬੜੇ ਪਿਆਰੇ ਬਚਨ ਨੇ, ਦੀਨੇ ਬੋਲੋ, ਇਹ ਹੱਥ ਕਿੰਨੇ ਦਿੱਤੇ ਨੇ ਤੁਹਾਨੂੰ ਬੋਲੋ, ਤੁਸੀਂ ਕਦੀ ਯਾਦ ਕੀਤਾ ਜੀ ਉਹਨੂੰ, ਕਿ ਟਾਈਮ ਹੀ ਨਹੀਂ ਲੱਗਦਾ, ਉਹ ਵੇਖੋ ਜੀ ਹੁਣ ਤੇ ਲੈਣਾ ਕਿ ਉਦੋਂ ਤੇ ਇੰਨੀ ਜ਼ਿੰਦਗੀ ਬਿਜੀ ਜੀ ਹੋ ਗਈ, ਨਹੀਂ ਨਹੀਂ ਕਦੀ ਜਦੋਂ ਹੱਥਾਂ ਦੇ ਨਾਲ ਆਪਣਾ ਦੰਦ ਸਾਫ ਕਰਦਾ ਹੈ, ਹੱਥਾਂ ਨਾਲ ਚਿਮਚੇ ਨਾਲ ਕੁਝ ਖਾਂਦਾ ਹੈ, ਹੱਥਾਂ ਨਾਲ ਸੁੱਚ ਨੱਪਦਾ ਹੈ, ਹੱਥਾਂ ਨਾਲ ਗੱਡੀ ਚਲਾਉਣਾ ਹੈ, ਤੇ ਕਦੀ ਨਸ਼ੁਕਰਿਆ ਉਹਨੂੰ ਚੇਤੇ ਕਰ, ਉਹਨੂੰ ਯਾਦ ਕਰ। ਜਿਹੜੇ ਟੁੰਡੇ ਨੇ ਗੱਡੀ ਚਲਾ ਸਕਦੇ, ਆਖੋ ਵਾਹਿਗੁਰੂ, ਜਿਹੜੇ ਟੁੰਡੇ ਨੇ ਆਪਣੇ ਚਮਚੇ ਨਾਲ ਮੂੰਹ 'ਚ ਕੋਈ ਚੀਜ਼ ਪਾ ਸਕਦੇ, ਜਿਹੜੇ ਇੱਕ ਆਹ ਵੇਖੋ ਮੇਰੇ ਵੀਰ ਚੌਰ ਕਰਦੇ, ਮੈਂ ਅੱਗੇ ਵੀ ਇੱਕ ਕਰ ਰਿਹਾ ਸੀ ਸਰਦਾਰ ਜੀ, ਮੈਂ ਵੇਖਣ ਡਿਆ ਸਾਂ ਇਹ ਕਿੰਨੇ ਭਾਗਾਂ ਵਾਲੇ ਨੇ, ਇਹਨਾਂ ਨੂੰ ਰੱਬ ਨੇ ਹੱਥ ਦਿੱਤੇ ਤੇ ਗੁਰੂ ਤੇ ਚੌਰ ਕਰ ਰਹੇ, ਤੇ ਜੇ ਟੁੰਡੇ ਹੋਣ, ਕੋਈ ਟੁੰਡਾ ਹੋਵੇ ਚੌਰ ਫੜ ਸਕਦਾ, ਕੋਈ ਟੁੰਡਾ ਹੋਵੇ ਲੰਗਰ ਦੇ ਬਰਤਨ ਸਾਫ਼ ਕਰ ਸਕਦਾ। ਦੀਨੇ ਹਸਤ ਪਾਂਵ, ਆ ਪੈਰਾਂ 'ਤੇ ਤੁਰ ਕੇ ਆ ਜਾਓ ਨਾ, ਤੇ ਜਿਹਨਾਂ ਲੋਕਾਂ ਦੇ ਪੈਰ ਨਹੀਂ ਉਹ ਵਿਚਾਰੇ ਤਰਲੇ ਪਾਉਂਦੇ, ਬੇਟਾ ਅੱਜ ਗੁਰਪੁਰਬ ਆ ਮੈਨੂੰ ਵੀ ਗੁਰਦੁਆਰੇ ਲੈ ਜੀ ਚੁੱਕ ਕੇ, ਤੁਹਾਡੇ ਪੈਰ ਲੱਗੇ ਤੁਸੀਂ ਆਪ ਗੱਡੀ ਚਲਾਈ ਆਪ ਤੁਰ ਕੇ ਅੰਦਰ ਆ ਗਏ, ਕਿਸੇ ਨੇ ਚੁੱਕ ਕੇ ਤੇ ਨਹੀਂ ਲਿਆਂਦਾ, ਇਹ ਪੈਰ ਦੇਣ ਵਾਲੇ ਨੂੰ ਕਦੀ ਯਾਦ ਕੀਤਾ ਜੀ, ਆਖੋ ਵਾਹਿਗੁਰੂ। ਦੀਨੇ ਹਸਤ ਪਾਂਵ ਕਰਨ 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 ਕੰਨ, ਜੇ ਤੂੰ ਇੱਥੇ ਗੁਰਦੁਆਰੇ ਆ ਗਿਆ ਤੇਰੇ ਕੰਨ ਨਾਲ ਚੱਲਦੇ ਹੁਣ ਬਾਣੀ ਸੁਣ ਲੈ, ਜਾ ਕੇ ਦੱਸ ਦੇਗਾ ਅੱਜ ਕਥਾ ਮੈਂ ਖਾਲਸਾ ਜੀ ਦੀ ਸੁਣ ਕੇ ਆਇਆ, ਉਹਨਾਂ ਆਹ ਗੱਲਾਂ ਕਹੀਆਂ ਤੇਰੇ ਤੇ ਕੰਨ ਹੀ ਹੈ ਨਹੀਂ, ਮਗਰ ਜਿਸ ਮਾਲਕ ਨੇ ਸੁਣ ਲਈ ਤੈਨੂੰ ਕੰਨ ਦਿੱਤੇ, ਆਖੋ ਵਾਹਿਗੁਰੂ, ਕੀ ਦਿੱਤੇ ਜੀ, ਹੱਥ ਦਿੱਤੇ, ਪੈਰ ਦਿੱਤੇ ਤੇ ਕੰਨ ਦਿੱਤੇ, ਜੈ ਪ੍ਰਸਾਦ। ਦੀਨੇ ਹਸਤ ਪਾਂਵ ਕਰਨ ਨੇਤਰ, ਤੂੰ ਫੜ ਕੇ ਕਿਸੇ ਨੂੰ ਚੱਲ ਮੰਨ ਲਓ ਮੈਂ ਬੁਲਾਈ ਲਿਆ, ਆਖੋ ਵਾਹਿਗੁਰੂ, ਮੈਨੂੰ ਤੁਸੀਂ ਬਾਂਹ ਫੜ ਕੇ ਕੋਈ ਲੈ ਆਉਂਦੇ ਹੋ ਵੀ ਭਾਈ ਸਾਹਿਬ ਜੀ ਤੁਸੀਂ ਖਾਲਸਾ ਜੀ ਇੰਗਲੈਂਡ ਆਏ ਹੋ, ਆਓ ਤੁਹਾਨੂੰ ਗੁਰਦੁਆਰੇ ਲੈ ਜਾ, ਮੈਂ ਤੁਹਾਡਾ ਬਾਂਹ ਫੜ ਕੇ ਗੁਰਦੁਆਰੇ ਤੇ ਆ ਸਕਦਾ ਜੇ ਮੇਰੀਆਂ ਨੇਤਰ ਨਾ ਹੋਣ, ਮੈਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰ ਲੂੰ, ਇਹ ਅੱਖਾਂ ਦੇਣ ਵਾਲੇ ਨੂੰ ਕਦੀ ਯਾਦ ਕੀਤਾ ਜੀ, ਸੁਖਮਨੀ ਸਾਹਿਬ ਤੇ ਜ਼ਰੂਰ ਪੜ੍ਹਦਾ ਹੈ, ਆਖੋ ਵਾਹਿਗੁਰੂ। ਦੀਨੇ ਹਸਤ ਪਾਂਵ ਕਰਨ ਨੇਤਰ ਰਸਨ, ਹੁਣ ਵਾਹਿਗੁਰੂ ਬੋਲਦਾ ਹੈ ਨਾ, ਬਾਣੀ ਪੜ੍ਹਦਾ ਹੈ ਨਾ, ਗੱਲਾਂ ਕਰਦਾ ਹੈ ਨਾ, ਜੇ ਤੇਰੀ ਰਸਨਾ ਨਾ ਹੋਵੇ ਤੇ ਗੂੰਗਾ ਹੋਵੇ ਤੇ ਬਾਣੀ ਪੜ੍ਹ ਲੈਗਾ, ਬੋਲ ਲੈਗਾ, ਇਹ ਰਸਨਾ ਦੇਣ ਵਾਲੇ ਨੂੰ ਯਾਦ ਕੀਤਾ ਕਦੀ। ਦੀਨੇ ਹਸਤ ਪਾਂਵ ਕਰਨ ਨੇਤਰ ਰਸਨਾ, ਤਿਸੇ ਤਿਆਗ, ਤਿਸੇ ਤਿਆਗ ਉਹਨੂੰ ਛੱਡ ਕੇ ਅਵਰ ਸੰਗ, ਉਹ ਵੇਖੋ ਜੀ ਹੁਣ ਅਸੀਂ ਗੁਰਦੁਆਰੇ ਤੇ ਨਹੀਂ ਜਾਂਦੇ, ਇੱਕ ਮਹਾਤਮਾ ਜੀ ਨੇ ਆਣ ਕੇ ਡੇਰਾ ਖੋਲਿਆ ਸੀ ਤੇ ਉਹਨਾਂ ਦੇ ਕੋਲ ਜਾਂਦੇ ਹਾਂ, ਉਹਨੂੰ ਸ਼ਰਤਾਂ ਜਿਹਨੇ ਹੱਥ ਦਿੱਤੇ ਨੇ, ਉਹਨੂੰ ਸ਼ਰਤਾਂ ਜਿਹਨੇ ਪੈਰ ਦਿੱਤੇ ਨੇ, ਉਹਨੂੰ ਸ਼ਰਤਾਂ ਜਿਹਨੇ ਅੱਖਾਂ ਦਿੱਤੀਆਂ, ਤੈਨੂੰ ਅੱਖਾਂ ਕਿਸੇ ਮਹਾਤਮਾ ਨੇ ਨਹੀਂ ਦਿੱਤੀਆਂ, ਤੈਨੂੰ ਅੱਖਾਂ ਤੈਨੂੰ ਹੱਥ ਤੈਨੂੰ ਰਸਨਾ ਕਿਸੇ ਸੰਤ ਨੇ ਨਹੀਂ ਦਿੱਤੀ, ਇਹ ਪਰਮੇਸ਼ਵਰ ਨੇ ਗੁਰੂ ਨਾਨਕ ਨੇ ਦਿੱਤੀ ਤੈਨੂੰ, ਤੇ ਤੂੰ ਗੁਰੂ ਨਾਨਕ ਦੇ ਘਰੋਂ ਟੁੱਟਦਾ ਜਾਂਦਾ ਹੈ। ਦੀਨੇ ਹਸਤ ਪਾਂਵ ਕਰਨ ਨੇਤਰ ਰਸਨਾ, ਤਿਸੇ ਤਿਆਗ ਅਵਰ ਸੰਗ ਰਚਨਾ, ਐਸੇ ਦੁੱਖ ਮੂੜ ਅੰਧ ਵੇ ਆਪੇ, ਐਸੇ ਗੁਨਾਹਾਂ ਵਿੱਚ ਮੂਰਖ ਬੰਦਾ ਫਸ ਗਿਆ ਵੀ ਜਿਸ ਮਾਲਕ ਨੇ ਇੰਨਾ ਕੁਝ ਦਿੱਤਾ ਉਹਨੂੰ ਭੁੱਲ ਗਿਆ, ਨਾਨਕ ਕੱਢ ਲਿਓ ਪ੍ਰਭ ਆਪੇ, ਇਹ ਤੇ ਫਸ ਗਏ ਨੇ ਮਹਾਰਾਜ, ਇਹਨਾਂ ਨੂੰ ਕੱਢ ਲਿਓ। ਸਾਰੇ ਅਰਦਾਸ ਕਰੀਏ ਗਰੀਬ ਨਵਾਜ਼,
ਸਾਨੂੰ ਰੱਬ ਚੇਤੇ ਆਵੇ, ਮੇਰਿਆਂ ਬੱਚਿਆਂ ਨੂੰ ਰੱਬ ਚੇਤੇ ਆਵੇ, ਆਖੋ ਵਾਹਿਗੁਰੂ। ਕਿਸੇ ਨੇ ਕੋਈ ਫਸਲ ਬੀਜਿਆ ਹੋਵੇ ਤੇ ਸਾਹਮਣੇ ਸੁੱਕ ਜਾਏ ਤੇ ਦੁੱਖ ਹੁੰਦਾ ਹੈ, ਕਿੱਡਾ ਕੋਈ ਪੱਥਰ ਇਨਸਾਨ ਵੀ ਹੋਵੇ ਉਹਨੂੰ ਵੀ ਪਤਾ ਲੱਗਦਾ ਮੈਂ ਕਣਕ ਬੀਜੀ ਸੀ ਸੁੱਕ ਗਈ, ਬਿਮਾਰੀ ਪੈ ਗਈ। ਹਾਲਾਤ ਵੀ ਸਾਡੀ ਖੇਤੀ ਆ, ਮੈਂ ਕੀ ਕਿਹਾ ਜੀ, ਹਾਲਾਤ ਸਾਡੀ ਖੇਤੀ ਆ। ਤੇ ਸਾਹਮਣੇ ਗੁਰਦੁਆਰੇ ਆਉਣੋਂ ਹਟ ਗਈ, ਸਾਹਮਣੇ ਕੇਸ ਕਟਾਤੇ, ਸਾਹਮਣੇ ਸ਼ਰਾਬਾਂ ਦੇ ਆਦੀ ਹੋ ਗਏ, ਸਾਹਮਣੇ ਮਾੜੇ ਕੰਮਾਂ 'ਚ ਪੈ ਗਏ। ਅਰਦਾਸ ਕਰੋ ਗਰੀਬ ਨਵਾਜ, ਕਸੂਰ ਮੇਰੀ ਔਲਾਦ ਦਾ ਨਹੀਂ, ਕਸੂਰ ਮੇਰਾ ਹੈ। ਮੈਂ ਗੁਰਦੁਆਰੇ ਆਉਣੋਂ ਹਟ ਗਿਆ, ਮੈਂ ਬਾਣੀ ਪੜ੍ਹਨੋਂ ਹਟ ਗਿਆ, ਅਤੇ ਸਤਿਗੁਰੂ ਤੇਰੇ ਨਾਲੋਂ ਤਾਰ ਟੁੱਟ ਗਈ। ਤੇਰੇ ਨਾਲੋਂ ਜਿੱਥੋਂ ਪਾਣੀ ਆ ਰਿਹਾ ਸੀ, ਜਿੱਥੋਂ ਬੀਜ ਆ ਰਿਹਾ ਸੀ, ਜਿੱਥੋਂ ਖਾਦ ਆ ਰਹੀ ਸੀ, ਉਹਦੇ ਨਾਲੋਂ ਸੰਬੰਧ ਟੁੱਟ ਗਿਆ ਅਤੇ ਮੇਰੀ ਖੇਤੀ ਸੁੱਕ ਗਈ। ਮੰਨ ਜਾਓ, ਜੁੜ ਜਾਓ ਗੁਰੂ ਦੇ ਨਾਲ। ਮੈਂ ਗਰੰਟੀ ਦੇਣਾ, ਗੁਰੂ ਗ੍ਰੰਥ ਸਾਹਿਬ ਦਾ ਪੁੱਤ ਹੋਣ ਦੇ ਨਾਤੇ ਤੁਹਾਡੇ ਪਰਿਵਾਰਾਂ 'ਚ ਸੁਧਾਰ ਹੋਊਗਾ, ਤੁਹਾਡਾ ਉੱਚਾ ਸੁੱਚਾ ਜੀਵਨ ਬਣੂਗਾ, ਤੁਸੀਂ ਜ਼ਿੰਦਗੀ ਦੇ ਉਸ ਆਨੰਦ ਨੂੰ ਮਾਣੋਗੇ। ਆਨੰਦ ਪਾਇਆ ਮੇਰੀ ਮਾਏ, ਸਤਿਗੁਰ ਤਾਂ ਪਾਇਆ, ਕਦੀ ਹੋਕੇ ਨਹੀਂ ਆਉਣਗੇ। ਮਨ ਵਜੀਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਉਸ ਮਾਲਕ ਦੇ ਚਰਨਾਂ ਨਾਲ ਜੁੜੋ, ਮੇਰੀਆਂ ਭੁੱਲਾਂ ਨਾ ਚਿਤਾਰਨੀਆਂ। ਮੈਨੂੰ ਪਤਾ ਹੈ ਜਿਹੜੀ ਗੱਲ ਦਾ ਮੇਦਾ ਖਰਾਬ ਹੋਵੇ ਨਾ, ਚੰਗੀ ਭਲੀ ਰੋਟੀ ਪੱਕੀ ਵੀ ਆ ਕੇ ਤਾਂ ਪਰੇ ਲੈ ਜਾ, ਪਰੇ ਲੈ ਜਾ, ਪਰੇ ਲੈ ਜਾ, ਮੇਰਾ ਨਹੀਂ ਕਰਦਾ ਖਾਣ ਨੂੰ। ਜਿਨ੍ਹਾਂ ਗੁਰਸਿੱਖਾਂ ਦਾ ਬਾਣੀ ਵੱਲੋਂ ਮੋਹ ਟੁੱਟਾ ਹੈ ਨਾ, ਉਹਨਾਂ ਨੂੰ ਬਾਣੀ ਦੇ ਬਚਨ ਨਹੀਂ ਚੰਗੇ ਲੱਗਦੇ। ਅਰਦਾਸ ਕਰੋ ਬਾਣੀ ਮਿੱਠੀ ਲੱਗੇ, ਅਰਦਾਸ ਕਰੋ ਗੁਰੂ ਨਾਨਕ ਸਾਹਿਬ ਤੇਰੇ ਅੰਮ੍ਰਿਤਮਈ ਬਚਨ ਸਾਨੂੰ ਚੰਗੇ ਲੱਗਣ, ਭੁੱਲਾਂ ਨਾ ਚਿਤਾਰਨੀਆਂ, ਅਸੀਸ ਬਖਸ਼ੋ। ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਜੁੜੋ, ਉੱਚੇ ਸੁੱਚੇ ਕਰਦਾਰ ਦੇ ਮਾਲਕ ਮੇਰਾ ਗੁਰੂ ਨਾਨਕ ਤੁਹਾਨੂੰ ਬਣਾਵੇ। ਵਾਹਿਗੁਰੂ ਜੀ ਕਾ ਖਾਲਸਾ।